ਸਲਾਮ ਅਲੈਕੁਮ ਜੀ ਨਾਜ਼ਰ, ਕੀ ਹਾਲ ਚਾਲ ਤਮਾਮ ਦੋਸਤਾਂ। ਮੈਂ ਤੁਹਾਡਾ ਸੱਜਣ ਅਤੇ ਮਿੱਤਰ ਅਰਬਾਜ਼ ਸਾਦਿਕ। ਅੱਜ ਅਸੀਂ ਮੌਜੂਦ ਹਾਂ ਉਸਤਾਦ ਦਿਲਾਵਰ ਖਾਂ ਪਾਰਟੀ ਦੇ ਇੱਕ ਬੜੇ ਅਹਿਮ ਸ਼ਖਸੀਅਤ ਕੋ, ਉਹਨਾਂ ਦੇ ਰੂਹੇ ਰਵਾ ਕੋ। ਔਰ ਇਹਨਾਂ ਦਾ ਤਾਰਫ ਹੈ ਕਿ ਇਹਨਾਂ ਦੇ ਵਾਲ ਸਾਹਿਬ ਬੜੇ ਬਿਹਤਰੀਨ ਕਬੂਤਰਬਾਜ਼ ਸਨ। ਇਹਨਾਂ ਦਾ ਬਜ਼ਾਤੇ ਖੁਦ ਵੀ ਪਾਕਿਸਤਾਨ ਦਾ ਪਹਿਲਾ ਜਿਹੜਾ ਕਲੱਬ ਜਾਂ ਫੈਡਰੇਸ਼ਨ ਬਣੀ ਸੀ ਟਿਪਲਰ ਕਬੂਤਰਾਂ ਦੇ ਹਵਾਲੇ ਨਾਲ, ਉਹਨਾਂ ਦੇ ਪੰਜਾਬ ਫਲਾਇੰਗ ਟਿਪਲਰਸ ਕਲੱਬ, ਉਹਨਾਂ ਦੇ ਮੈਂਬਰ ਵੀ ਨੇ। ਔਰ ਇਹਨਾਂ ਦੇ ਵਾਲਦ ਸਾਹਿਬ ਦਾ ਤਾਲੁਕ ਮੀਆਂ ਨਜ਼ੀਰ ਸਾਹਿਬ ਨਾਲ, ਉਸਤਾਦ ਦਿਲਾਵਰ ਖਾਂ ਸਾਹਿਬ ਨਾਲ, ਉਸਤਾਦ ਅਖਲਾਕ ਅਹਿਮਦ ਖਾਂ ਸਾਹਿਬ ਨਾਲ, ਉਸਤਾਦ ਅਹਿਮਰ ਭੱਟੀ ਸਾਹਿਬ ਨਾਲ, ਫਿਰ ਉਸਤਾਦ ਜਿਹੜੇ ਫਿਲਮ ਸਟਾਰ ਸੀ ਸਾਡੇ ਬੜੇ ਮਸ਼ਹੂਰ, ਮੇਰਾ ਨਾਂ ਹੈ ਯੂਸਫ ਖਾਂ ਸਾਹਿਬ, ਉਹਨਾਂ ਵਾਲਦ ਸਾਹਿਬ ਨਾਲ ਬੜੇ ਤਾਲੁਕਾਤ ਸੀ। ਔਰ ਇੱਥੇ ਉਹ ਵੀ ਆ ਕੇ ਬਹਿੰਦੇ ਸੀ, ਫਿਰ ਇਹਨਾਂ ਦੇ ਵਾਲਦ ਸਾਹਿਬ ਵੀ ਉਹਨਾਂ ਨਾਲ ਜਾ ਕੇ ਸੋਬਤ ਕਰਦੇ ਬਹਿੰਦੇ ਰਹਿੰਦੇ। ਇਹਨਾਂ ਦੀ ਵੀ ਮੁਲਾਕਾਤਾਂ ਹੈ ਨੇ, ਲੇਕਿਨ ਉਹਨਾਂ ਦੇ ਵਿੱਚ ਪ੍ਰੋਪਰ ਬੈਠੇ ਨਹੀਂ ਹੈਗੇ। ਐਜ਼ ਆ ਇੱਕ ਜਿਵੇਂ ਬਾਪ ਦਾ ਔਰ ਬੇਟੇ ਦਾ ਤਾਲੁਕ ਹੁੰਦਾ ਕਿ ਚੀਜ਼ਾਂ ਫੜਾ ਦਿੱਤੀਆਂ ਬਹਿ ਕੇ ਦੋ ਮਿੰਟ, ਉਸ ਤਰ੍ਹਾਂ ਦਾ ਤਾਲੁਕ ਸੀ। ਲੇਕਿਨ ਇੱਕ ਪ੍ਰੋਪਰ ਜਿਹੜੀ ਸਿਟਿੰਗ ਹੁੰਦੀ ਨਾ, ਉਹ ਨਹੀਂ ਹੋਈ ਜੀ। ਆ ਅਤੇ ਅਬਦ ਅਲੀ ਸ਼ਾਹ ਸਾਹਿਬ ਸਾਡੇ ਨਾਲ ਮੌਜੂਦ ਨੇ, ਬੜੇ ਅੱਛੇ ਔਰ ਬੜੇ ਸਮਝਦਾਰ ਇਨਸਾਨ ਨੇ। ਔਰ ਇਹਨਾਂ ਨੇ ਸ਼ਮੂਲੀਅਤ ਤਿਆਰ ਕੀਤੀ ਹੈ ਦਿਲਾਵਰ ਖਾਂ ਪਾਰਟੀ ਦੇ ਵਿੱਚ, ਔਰ ਉਸ ਪਾਰਟੀ ਦੇ ਨਾਲ ਚੱਲਦੇ ਪਏ ਨੇ, ਕਿਉਂਕਿ ਇਹਨਾਂ ਦਾ ਵੱਡਿਆਂ ਦਾ ਵੀ ਤਾਲੁਕ ਸੀ, ਫਿਰ ਇਹਨਾਂ ਨੇ ਆਪਣਾ ਵੀ ਤਾਲੁਕ ਬਿਲਡ ਕੀਤਾ। ਉਸਤਾਦ ਗੋਗੀ ਖਾਂ ਸਾਹਿਬ ਜਿਹੜੇ ਕਿ ਇਸ ਪਾਰਟੀ ਦੇ ਬਾਨੀ ਨੇ ਔਰ ਮੇਨ ਇਸ ਪਾਰਟੀ ਹੈੱਡ ਨੇ, ਮੇਨ ਪਾਰਟੀ ਬਣਾਉਣ ਵਾਲੇ ਵੀ ਨੇ, ਪਾਰਟੀ ਨੂੰ ਚਲਾਉਣ ਵਾਲੇ ਵੀ ਨੇ, ਔਰ ਸਭ ਕੁਛ ਮੈਨੇਜ ਵੀ ਕਰਨ ਵਾਲੇ ਨੇ। ਉਸ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਥੱਲੇ ਸ਼ਾਗਿਰਦ ਖਾਨ ਨੇ ਹੈਗੇ, ਸ਼ਾਗਿਰਦ ਨੇ, ਫਿਰ ਉਸਤਾਦ ਉਹਨਾਂ ਦੇ ਜਿਹੜੇ ਬਣਾਏ ਹੋਏ ਨੇ, ਉਹ ਸਾਰੇ ਮੈਨੇਜ ਕਰਦੇ ਪਏ। ਔਰ ਬੜੀ ਕਾਮਯਾਬ ਹੋ ਰਹੀ ਹੈ ਪਾਰਟੀ, ਇਹਨਾਂ ਦਾ ਇੱਕ ਨਵਾਂ ਟ੍ਰੈਂਡ ਲੈ ਕੇ ਆਏ ਨੇ ਸਰਟੀਫਿਕੇਟਸ ਵਾਲਾ, ਇਹਦੇ ਵਿੱਚ ਉਸਤਾਦਾਂ ਨੂੰ ਵੀ ਸਰਟੀਫਿਕੇਟ ਮਿਲਦੇ ਨੇ, ਸ਼ਾਗਿਰਦਾਂ ਨੂੰ ਵੀ। ਜਿੱਦਤ ਲੈ ਕੇ ਆਏ ਨੇ ਸਪੈਸ਼ਲੀ ਉਸਤਾਦੀ ਸ਼ਾਗਿਰਦੀ ਵਾਲੀ ਰਸਮ ਦੇ ਵਿੱਚ। ਅਤੇ ਅਬਦ ਅਲੀ ਸ਼ਾਹ ਸਾਹਿਬ ਨਾਲ ਅਸੀਂ ਚੰਦ ਗੱਲਾਂ ਕਰਾਂਗੇ, ਇਹਨਾਂ ਕੋਲ ਪੁਰਾਣੇ ਕਬੂਤਰ ਨੇ, ਵਾਲਦ ਸਾਹਿਬ ਦੇ ਦੌਰ ਦੇ ਵੀ ਨੇ, ਫਿਰ ਉਸਤਾਦ ਦਿਲਾਵਰ ਖਾਨ ਵਾਲੇ ਕਬੂਤਰ ਵੀ ਨੇ, ਉਸਤਾਦ ਗੋਗੀ ਖਾਨ ਵਾਲੇ ਕਬੂਤਰ ਵੀ ਨੇ, ਉਸਤਾਦ ਮਲਕ ਬਾਜਰ ਸਾਹਿਬ ਵਾਲੇ ਕਬੂਤਰ ਵੀ ਨੇ, ਔਰ ਇਹਨਾਂ ਦੇ ਆਪਣੇ ਤਿਆਰ ਕਰਦੇ ਕਬੂਤਰ ਵੀ ਨੇ। ਉਹਨਾਂ ਦਾ ਵੀ ਸ਼ੁਕਰਾਂ ਚੰਦ ਗੱਲਾਂ ਕਰੀਏ, ਫਿਰ ਸ਼ੋਕ ਵੱਲ ਚੱਲਾਂਗੇ। ਤਾਂ ਚੱਲੀਏ ਉਸਤਾਦ ਅਬਦ ਅਲੀ ਸ਼ਾਹ ਸਾਹਿਬ ਦੀ ਤਰਫ਼। ਅਸਲਾਮ ਵਾਲੇਕੁਮ ਸਰ ਜੀ, ਕੀ ਹਾਲ ਚਾਲ ਹੈ ਸ਼ਾਹ ਜੀ? ਸ਼ੁਕਰ ਠੀਕ ਹੋ ਜਨਾਬੇ ਵਾਲਾ। ਸ਼ਾਹ ਜੀ, ਬਚਪਨ ਤੋਂ ਤੁਸੀਂ ਵੇਖਦੇ ਆ ਰਹੇ ਵੱਡੇ ਉਸਤਾਦ ਮੀਆਂ ਨਜ਼ੀਰ ਸਾਹਿਬ ਨੂੰ, ਇਹ ਕੀ ਨਾਂ ਹੈ ਆਪਣਾ ਫਿਲਮ ਸਟਾਰ ਯੂਸਫ ਖਾਨ ਸਾਹਿਬ ਨੂੰ, ਦਿਲਾਵਰ ਖਾਨ ਸਾਹਿਬ ਨੂੰ, ਅਖਲਾਕ ਅਹਿਮਦ ਖਾਨ ਸਾਹਿਬ ਨੂੰ, ਇਹ ਲੋਕ ਉਦੋਂ ਕਬੂਤਰਬਾਜ਼ੀ ਕਰਦੇ ਸੀ, ਤੁਸੀਂ ਛੋਟੇ ਸੀ, ਇਹਨਾਂ ਤੋਂ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ? ਅਰਬਾਜ਼ ਭਾਈ, ਬਹੁਤ ਕੁਛ ਸਿੱਖਣ ਨੂੰ ਮਿਲਿਆ ਜੀ ਇਹਨਾਂ ਨੂੰ, ਇਹਨਾਂ ਕੋਲੋਂ, ਕਿਉਂਕਿ ਉਹ ਇਹ ਲੈਜੈਂਡ ਆਪਣੇ ਵਕਤ ਦੇ ਲੈਜੈਂਡ ਉਸਤਾਦਾਂ ਇਕਰਾਮ ਦੇ ਵਿੱਚ ਇਹਨਾਂ ਦਾ ਸ਼ੁਮਾਰ ਸੀ, ਜਿਹਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਅਤੇ ਮਤਲਬ ਕਿ ਮੈਂ ਨਹੀਂ ਸਮਝਿਆ ਕਿ ਕੋਈ ਹਾਲ ਦੇ ਵਿੱਚ ਕੋਈ ਇਸ ਪਾਏ ਦਾ ਕੋਈ ਮਤਲਬ ਕਿ ਇਸ ਟਾਈਮ ਕੋਈ ਮਤਲਬ ਕਿ ਮੌਜੂਦ ਹੋਵੇ। ਜਿਹੜੇ ਉਹ ਉਸਤਾਦਾਂ ਇਕਰਾਮ ਸਨ, ਅੱਲਾਹ ਤਾਲਾ ਤਮਾਮ ਉਸਤਾਦਾਂ ਇਕਰਾਮ ਜਿਹੜੇ ਇਸ ਦੁਨੀਆ ਤੋਂ ਗੁਜ਼ਰ ਚੁੱਕੇ ਨੇ, ਉਹਨਾਂ ਨੂੰ ਅੱਲਾਹ ਤਾਲਾ ਅਗਰੀਕ ਰਹਿਮਤ ਫਰਮਾਏ ਔਰ ਉਹਨਾਂ ਦੀਆਂ ਅਗਲੀਆਂ ਮੰਜ਼ਿਲਾਂ ਆਸਾਨ ਫਰਮਾਏ। ਔਰ ਉਹ ਇੰਤਹਾਈ ਹੰਬਲ ਔਰ ਖਾਲਿਸਤਨ ਕਬੂਤਰ ਪਰਵਰ ਉਸਤਾਦਾਂ ਇਕਰਾਮ ਸਨ, ਔਰ ਕਬੂਤਰਾਂ ਦੇ ਨਾਲ ਲਗਾਓ ਔਰ ਇਸ ਸ਼ੌਕ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਜਨੂੰਨ ਦੀ ਹੱਦ ਤੱਕ
ਇੱਕ ਲਗਾਓ ਸੀ ਨਾ, ਉਹ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਅੱਜ ਦਾ ਦੌਰ ਜਿਹੜਾ ਅਰਬਾਜ਼ ਭਾਈ ਇਹਦੇ ਵਿੱਚ ਇਹਨੂੰ ਪੈਸਾ ਇਨਵੋਲਵ ਜਦੋਂ ਦਾ ਹੋਇਆ ਨਾ, ਇਹ ਸ਼ੌਕ ਜਿਹੜਾ ਨਾ ਇਹ ਯਾਨੀ ਪ੍ਰੋਫੈਸ਼ਨਲ ਹੋ ਗਿਆ, ਪਹਿਲੇ ਇਹ ਚੀਜ਼ਾਂ ਨਹੀਂ ਸਨ। ਪਹਿਲੇ ਜਿਹੜਾ ਸੀ ਨਾ ਮਤਲਬ ਕਿ ਇਹਨੂੰ ਜਿਹੜਾ ਨਾ ਖਾਲਿਸਤਾਨ ਇੱਕ ਗੇਮ ਦੀ ਹੱਦ ਤੱਕ ਜਿਹੜਾ ਸੀ ਨਾ ਇਹਨੂੰ ਸਾਜਾ ਕਰਾਮ ਜਿਹੜੇ ਸਨ ਉਹਨੂੰ ਪ੍ਰਮੋਟ ਕਰਦੇ ਸਨ, ਔਰ ਜਿਹੜਾ ਕੋਈ ਮਾਲਾ ਹੁੰਦਾ ਸੀ ਉਹਨੂੰ ਆਪਣੇ ਕੋਲੋਂ ਜਿਹੜਾ ਨਾ ਵੇਚਣ ਵੇਚਣ ਦਾ ਕੋਈ ਕੋਨਸੈਪਟ ਹੀ ਨਹੀਂ ਹੈਗਾ ਸੀ ਉਸ ਜ਼ਮਾਨੇ ਦੇ ਵਿੱਚ। ਆਪਣੇ ਕੋਲੋਂ ਉਹਨਾਂ ਨੂੰ ਪਰਿੰਦੇ ਦੇ ਦਿੰਦੇ ਸੀ, ਲੈ ਬੇਟਾ ਜਾ ਕੇ ਸ਼ੋਅ ਕਰ ਆਪਣਾ, ਯਾਨੀ ਕਿ ਇਸ ਤਰ੍ਹਾਂ ਦਾ ਇੱਕ ਮਾਹੌਲ ਹੁੰਦਾ ਸੀ। ਔਰ ਇੱਕ ਮਤਲਬ ਕਿ ਦੋਸਤਾਨਾ ਅਗਰ ਕੋਈ ਏਜ ਤੋਂ ਯਾਨੀ ਕਿ ਕੋਈ ਵੱਡੇ ਵੀ ਸਨ ਉਸਤਾਦ, ਅਤੇ ਉਹ ਕੋਈ ਏਜ ਡਿਫਰੈਂਸ ਰਹਿ ਨਹੀਂ ਜਾਂਦਾ ਸੀ, ਮਤਲਬ ਕਿ ਦੋਸਤਾਨਾ ਮਾਹੌਲ ਦੇ ਵਿੱਚ ਸਾਰਾ ਮਤਲਬ ਚੱਲਦਾ ਸੀ। ਅਸੀਂ ਨੂੰ ਮਤਲਬ ਕਿ ਬਚਪਨ ਸਾਡੇ ਵਾਲਦ ਸਾਹਿਬ ਅਲੱਗ ਅਲੱਗ ਤਰੀਕੇ ਨਾਲ ਕੀਤਾ ਹੈ, ਉਦੋਂ ਖਲਾ ਖਾਨ ਸਾਹਿਬ ਆਉਂਦੇ ਸਨ, ਦਲਾਵਰ ਖਾਨ ਸਾਹਿਬ ਆਉਂਦੇ ਸਨ। ਕੀ ਨਾਮ ਸੀ ਵਾਲਦ ਸਾਹਿਬ ਦਾ? ਸੈਯਦ ਅਮੀਰ ਅਲੀ ਸ਼ਾਹ, ਮਤਲਬ ਕਿ ਉਹ ਸ਼ੋਅ ਕਰਦੇ ਸਨ ਅਤੇ ਬੜਾ ਅੱਛਾ ਮਤਲਬ ਕਿ ਉਹ ਸ਼ੋਅ ਹੁੰਦਾ ਸੀ, ਕੰਟਰੋਵਰਸੀ ਕੋਈ ਨਹੀਂ ਸੀ ਉਦੋਂ, ਹਾਂ ਕਿਸੇ ਕਿਸਮ ਦੀ ਉਦੋਂ ਲੋਕ ਪਸੰਦ ਵੀ ਨਹੀਂ ਸੀ ਕਰਦੇ। ਜੀ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹ ਆਪ ਅੱਛੇ ਲੋਕ ਸਨ, ਅੱਛੇ ਲੋਕ ਸਨ, ਅਤੇ ਐਸੇ ਵਾਸਤੇ ਉਹਨਾਂ ਦੇ ਮਤਲਬ ਕਿ ਕੋਈ ਕਿਸੇ ਕਿਸਮ ਦੀ ਕੰਟਰੋਵਰਸੀ ਕੋਈ ਨਹੀਂ ਸੀ, ਨਾ ਉਹ ਕੰਟਰੋਵਰਸ਼ਲ ਲੈ ਗਏ ਸਨ। ਸਹੀ ਗੱਲ ਹੈ, ਮਿਲ ਬੈਠ ਕੇ ਨਾ ਪਹਿਲਾਂ ਹੀ ਮਾਮਲਾ ਸੈਟਲਮੈਂਟ। ਬਿਲਕੁਲ ਬਿਲਕੁਲ। ਤੁਹਾਡਾ ਰੁਝਾਨ ਕਿਵੇਂ ਹੋਇਆ ਗੋਗੀ ਸਾਹਿਬ ਗੋਗੀ ਖਾਨ ਸਾਹਿਬ ਵੱਲ ਫਿਰ ਪਾਰਟੀ ਵੱਲ? ਅਸਲ ਵਿੱਚ ਨਾ ਕਿਉਂਕਿ ਜੋ ਤੁਸੀਂ ਇਹ ਕਹਿ ਲਓ ਕਿ ਜਦੋਂ ਜਵਾਨੀ 'ਚ ਪੈਰ ਰੱਖਿਆ ਅਤੇ ਉਦੋਂ ਅਸੀਂ ਇੱਕ ਯਾਨੀ ਕਲੱਬ ਹੁੰਦਾ ਸੀ, ਉਹਦਾ ਨਾਂ ਸੀ ਪੰਜਾਬ ਫਲਾਇੰਗ ਟਿਪਰੈਂਸ ਕਲੱਬ, ਔਰ ਉਹਦਾ ਮੈਂ ਬਾਕਾਇਦਾ ਤੌਰ 'ਤੇ ਯਾਨੀ ਰਜਿਸਟ੍ਰੇਸ਼ਨ ਕਰਵਾਈ, ਮੈਂਬਰ ਬਣਿਆ। ਅਤੇ ਉਸ ਕਲੱਬ ਦੀ ਜੇ ਮੈਂ ਗੱਲ ਕਰ ਰਿਹਾ ਮਿਡ 80s ਦੀ, ਮਿਡ 80s ਦੀ ਮੈਂ ਗੱਲ ਕਰ ਰਿਹਾ, ਅਤੇ ਮਿਡ 80s ਦੇ ਵਿੱਚ ਅਰਬਾਜ਼ ਭਾਈ ਪੰਜਾਬ ਫਲਾਇੰਗ ਟਿਪਰੈਂਸ ਕਲੱਬ ਦੇ ਵਿੱਚ ਅਸੀਂ ਸ਼ੋਅ ਕਰਨੇ ਸਾਂ। ਉਹਦੇ ਵਿੱਚ ਅੱਲਾਹ ਤਾਲਾ ਅਗਰੀਕਰ ਅਹਿਮਦ ਫਰਮਾਏ, ਅਹਿਮਦ ਭੱਟੀ ਸਾਹਿਬ ਮਰਹੂਮ ਜਿਹੜੇ ਹੈ ਤਾਹਿਰ ਭੱਟੀ ਔਰ ਨਈਮ ਭੱਟੀ ਦੇ ਵੱਡੇ ਭਾਈ, ਉਹਨਾਂ ਕੋਲੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ, ਔਰ ਉਹੀ ਬੇਸਿਕਲੀ ਉਹਨਾਂ ਦਾ ਬੜਾ ਅੱਛਾ ਤਾਲੁਕ ਸੀ ਦਲਾਵਰ ਖਾਨ ਸਾਹਿਬ ਦੇ ਨਾਲ ਔਰ ਇਕਬਾਲ ਖਾਨ ਸਾਹਿਬ ਦੇ ਨਾਲ। ਉਹਨਾਂ ਨੇ ਬੁਨਿਆਦੀ ਤੌਰ ਦੇ ਉੱਤੇ ਸਾਨੂੰ ਇੰਟਰੋਡਿਊਸ ਕਰਵਾਇਆ ਦਲਾਵਰ ਖਾਨ ਸਾਹਿਬ ਔਰ ਇਕਬਾਲ ਖਾਨ ਸਾਹਿਬ ਦੇ ਨਾਲ, ਔਰ ਉੱਥੇ ਅਸੀਂ ਪੜ੍ਹਾਉਂਦੇ ਰਹੇ ਹਾਂ। ਅਤੇ ਉਹ ਕਿਉਂਕਿ ਇੱਕ ਨੋਨ ਪਰਸਨੈਲਿਟੀ ਸੀ ਦਲਾਵਰ ਖਾਨ ਸਾਹਿਬ, ਔਰ ਵੈਲ ਨੋਨ, ਅਤੇ ਉਹ ਫਿਰ ਉਸਤਾਦ ਮੁਹਤਰਮ ਉਸਤਾਦ ਗੋਗੀ ਖਾਨ ਸਾਹਿਬ ਉਹਨਾਂ ਦੇ ਯਾਨੀ ਭਤੀਜੇ ਵੀ ਨੇ, ਅਤੇ ਉਹਨਾਂ ਦੇ ਯਾਨੀ ਕਿ ਪਰਿੰਦੇ ਵੀ ਉਹਨਾਂ ਦੇ ਬੜੇ ਅੱਛੇ ਤਰੀਕੇ ਨਾਲ ਮੇਨਟੇਨ ਰੱਖੇ ਨੇ ਉਹਨਾਂ ਨੇ। ਅਤੇ ਫਿਰ ਉਹ ਉਸ ਮੁਨਾਸਬਤ ਦੇ ਨਾਲ ਜਿਹੜਾ ਨਾ ਫਿਰ ਇਹ ਪਾਰਟੀ ਜੁਆਇਨ ਕੀਤੀ, ਔਰ ਇਹ ਪਾਰਟੀ ਨੂੰ ਜਿਹੜਾ ਨਾ ਇਨਸ਼ਾਅੱਲਾ ਅੱਗੇ ਲੈ ਕੇ ਚਲਾਂਗੇ, ਔਰ ਉਹਨਾਂ ਦੇ ਸ਼ਾਨਾ ਬਿਸ਼ਾਨਾ ਇਨਸ਼ਾਅੱਲਾ ਇਹਨੂੰ ਅਸੀਂ ਮਤਲਬ ਕਿ ਜਿਹੜਾ ਕੀ ਕਹਿੰਦੇ ਬੁਲੰਦੀਆਂ ਜਿਹੜੀਆਂ ਨੇ ਨਾ ਉੱਥੋਂ ਤੱਕ ਲੈ ਕੇ ਜਾਵਾਂਗੇ ਇਨਸ਼ਾਅੱਲਾ। ਅਤੇ ਕਬੂਤਰ ਉਸ ਤੋਂ ਬਾਅਦ ਫਿਰ ਵਾਲਦ ਸਾਹਿਬ ਵਾਲੇ ਵੀ ਨੇ, ਮਿਕਸ ਹੀ ਨੇ ਸਾਰੇ ਜੀ ਉਦੋਂ, ਅਤੇ ਕਿਉਂਕਿ ਉਹਨਾਂ ਨੂੰ ਫਾਲਜ ਦਾ ਅਟੈਕ ਹੋ ਗਿਆ ਸੀ, ਅਤੇ ਜਿਹਦੀ ਵਜ੍ਹਾ ਕਰਕੇ ਉਹਨੂੰ ਉੱਥੇ ਖੈਰ ਵਾਈਂਡ ਅਪ ਕਰ ਛੱਡਿਆ ਸੀ, ਅਤੇ ਉਹ ਫਿਰ ਕਰਾਚੀ ਭੇਜ ਦਿੱਤੇ, ਕੁਛ ਉਹਨਾਂ ਦੇ ਕੋਈ ਜਾਣ ਵਾਲੇ ਸਨ, ਕੁਛ ਉਹਨਾਂ ਨੂੰ ਮਤਲਬ ਕਿ ਭੇਜ ਦਿੱਤੇ। ਉਸ ਬਾਅਦ ਵਿੱਚ ਦੁਬਾਰਾ ਫਿਰ ਉਹਨਾਂ ਦੀ ਜਦੋਂ ਜ਼ਿੰਦਗੀ ਦੁਬਾਰਾ ਫਿਰ ਰੱਖੇ, ਔਰ ਫਿਰ ਕੁਛ
ਪਰਿੰਦੇ ਦੋਸਤਾਂ ਕੋਲ ਸਨ, ਕੋਈ ਕਰਾਚੀ ਭੇਜੇ ਸਨ ਉਹਨਾਂ ਨੇ ਆਪਣੇ ਕਜ਼ਨ ਕੋਲੋਂ, ਉਹ ਜਿਹਨੇ ਕੋਲ ਉਹਨਾਂ ਕੋਲ ਮਿਲ ਸਕੇ ਫਿਰ ਉਹ ਲਿਆ ਕੇ ਅਤੇ ਦੁਬਾਰਾ ਸ਼ੋਅ ਬਹਾਲ ਕੀਤਾ ਜੀ। ਬਹਾਲ ਹੁਣ ਆਪਣੀ ਬਰੀਡਿੰਗ ਕਿਹੋ ਜਿਹੀ ਜਾ ਰਹੀ ਹੈ ਜੀ? ਸ਼ੁਕਰ ਅੱਲਾਹ ਦਾ ਬਰੀਡਿੰਗ ਅੱਛੀ ਜਾ ਰਹੀ ਹੈ ਜੀ। ਇਹ ਹੁਣ ਥੋੜ੍ਹੇ ਸਨ ਦੁਬਾਰਾ ਲਗਾਏ ਨੇ, ਲਾਉਣੇ ਸ਼ੁਰੂ ਕੀਤੇ ਨੇ, ਉਹ ਨਰਮਾ ਦੀਆਂ ਬੱਕਰੀਆਂ ਕੀਤੀਆਂ ਸਨ, ਹੁਣ ਕੋਈ 18-20 ਜੋੜੇ ਦੁਬਾਰਾ ਤੋਂ ਲਗਾਏ ਨੇ। ਅਤੇ ਫਿਰ ਸ਼ਾਹ ਜੀ ਕਿਸ ਚੀਜ਼ਾਂ ਨੂੰ ਫੋਕਸ ਰੱਖ ਕੇ ਚੱਲ ਰਹੇ ਹੋ ਯਾਰ, ਇਸ ਕਿਸਮ ਦੇ ਕਬੂਤਰ ਅਸੀਂ ਬਣਾਉਣੇ ਨੇ ਜਾਂ ਮੇਨਟੇਨ ਕਰਦੇ ਨੇ ਜੀ? ਦੇਖੋ ਹਰ ਮੌਸਮ ਦੇ ਹਰ ਯਾਨੀ ਕਿ ਲਿਹਾਜ਼ ਦੇ ਨਾਲ ਜਿਸ ਤਰ੍ਹਾਂ ਸਾਡਾ ਸੀਜ਼ਨ ਹੈ, ਮਤਲਬ ਅਸੂ ਦਾ ਹੁਣ ਚੱਲਦਾ ਪਿਆ, ਐਂਡ ਹੈਗਾ ਅਸੀਂ ਦੋ ਦੁਬਾਰਾ ਰਹਿ ਗਏ ਯਾਨੀ ਅਸੂ ਦੇ ਹਿਸਾਬ ਦੇ ਨਾਲ ਹੋਰ ਕੋਈ ਯਾਨੀ ਕਿ ਹੈ ਨੇ ਸਾਡਾ, ਮੇਰਾ ਜਿਹੜਾ ਫੋਕਸ ਹੈਗਾ ਉਹ ਹੈਗਾ ਖਾਲਿਸਤਾਨ ਯਾਨੀ ਜੇਟ ਦੇ ਪੁਆਇੰਟ ਆਫ ਵਿਊ ਦੇ ਨਾਲ ਦੇ ਮੁਤਾਬਿਕ ਜਿਹੜਾ ਉਸ ਵੈਦਰ ਦੇ ਹਿਸਾਬ ਦੇ ਨਾਲ ਜਿਹੜਾ ਨਾ ਉਹ ਮੈਂ ਹੁਣ ਜਿਹੜੀ ਪੇਰਿੰਗ ਕਰ ਰਿਹਾ ਮੈਂ ਉਸ ਹਿਸਾਬ ਨਾਲ ਕਰ ਰਿਹਾ ਉਹਨੂੰ ਮੱਦੇਨਜ਼ਰ ਰੱਖ। ਅਤੇ ਪੇਰਿੰਗ 'ਚ ਤੁਸੀਂ ਫੋਕਸ ਜੇਡ ਨੂੰ ਕੀਤਾ ਹੈ ਕਿ ਯਾਰ ਇਹੋ ਜਿਹੇ ਪਰਿੰਦੇ ਬਣਾਈਏ ਜਿਹੜੇ ਜੇਡ 'ਚ ਜਿਹੜੇ ਜੇਡ 'ਚ ਜਿਹੜੇ ਪਰਫੋਰਮ ਕਰਨ, ਅਤੇ ਖਾਸ ਤੌਰ 'ਤੇ ਕਿਸ ਚੀਜ਼ਾਂ ਨੂੰ ਵੇਖ ਰਹੇ ਹੋ? ਇੱਕ ਬੰਦੇ ਦਾ ਹੁੰਦਾ ਨਾ ਏਮ ਹੁੰਦਾ ਯਾਰ ਮੈਂ ਜੇਠ ਵਾਲੇ ਕਬੂਤਰ ਤਾਂ ਬਣਾਉਣੇ ਹੀ ਬਣਾਉਣੇ ਨੇ, ਹਾਂਜੀ, ਲੇਕਿਨ ਉਹਨਾਂ 'ਚ ਪੁਆਇੰਟਸ ਵੀ ਵੇਖ ਰਹੇ ਹੁੰਦੇ ਆ, ਬਲੱਡ ਲਾਈਨਾਂ ਵੀ ਵੇਖ ਰਹੇ ਹੁੰਦੇ, ਅੱਖਾਂ ਪਰ ਕੁੰਦੇ ਜਸਾਮਤਾਂ ਵੇਖ ਰਹੇ ਹੁੰਦੇ ਆ, ਉਹ ਚੀਜ਼ਾਂ ਵੇਖ ਕੇ ਕੀ ਤੁਸੀਂ ਕਰੈਟਗਰਾਈਜ਼ ਕਰ ਰਹੇ ਹੋ? ਇਸ ਤਰ੍ਹਾਂ ਦੇਖੋ ਜਿਹੜਾ ਮੇਨ ਫੋਕਸ ਹੁੰਦਾ ਬਲੱਡ ਲਾਈਨ ਦੇ ਉੱਤੇ, ਹਾਂ, ਜਿਹੜੇ ਪੁਆਇੰਟਸ ਨੇ ਇੱਕ ਦੇਖੋ ਅੱਛੀ ਬਲੱਡ ਲਾਈਨ ਜਿਹੜੀ ਹੈ ਨਾ ਉਹ ਅੱਗੋਂ ਜਿਹੜੇ ਬੱਚਿਆਂ ਦੇ ਉੱਤੇ ਲਾ ਮੁਹੱਲਾ ਜਿਹੜਾ ਨਾ ਉਹ ਵਿਰਾਸਤ ਦੇ ਵਿੱਚ ਉਹ ਟ੍ਰਾਂਸਫਰ ਹੋ ਜਾਂਦੀ ਹੈ। ਇੱਕ ਅੱਛੀ ਬਲੱਡ ਲਾਈਨ ਦਾ ਤੁਹਾਡੇ ਕੋਲ ਨਰ ਔਰ ਮਾਦਾ ਹੈਗੀ ਹੈ ਅਤੇ ਓਬਵੀਅਸਲੀ ਜਿਹੜਾ ਬੱਚਿਆਂ ਦੇ ਵਿੱਚ ਉਹ ਚੀਜ਼ ਜਿਹੜੀ ਨਾ ਮਾਂ ਬਾਪ ਦੀ ਬਲੱਡ ਲਾਈਨ ਦੀ ਵਜ੍ਹਾ ਕਰਕੇ ਉਹ ਅੱਛੇ ਪੁਆਇੰਟਸ ਜਿਹੜੇ ਨੇ ਉਹ ਜਨਰੇਟ ਹੋ ਜਾਂਦੇ ਨੇ, ਉਹ ਖੁਦ ਬਖੁਦ ਹੋ ਜਾਂਦੇ ਨੇ ਉਹਦੇ ਵਿੱਚ, ਮਤਲਬ ਕਿ ਉਹ ਤੁਹਾਨੂੰ ਉਹ ਨਹੀਂ ਯਾਨੀ ਕਿ ਆਪਣਾ ਵਰੀ ਨਹੀਂ ਕਰਨਾ ਚਾਹੀਦਾ ਕਿਉਂਕਿ ਉਹ ਪਿੱਛੋਂ ਜਿਹੜੀ ਉਹਦੀ ਬਲੱਡ ਲਾਈਨ ਹੈਗੀ ਹੈ ਉਹੀ ਅੱਗੋਂ ਅੱਛੇ ਪ੍ਰੋਡਿਊਸ ਕਰੇਗੀ ਬੱਚੇ ਜਿਹੜੇ ਨੇ, ਅੱਛੇ ਪੁਆਇੰਟਸ ਜਿਹੜੇ ਨੇ ਨਾ ਉਹ ਜੈਨੇਟਿਕਲੀ ਜਿਹੜੀ ਨਾ ਟ੍ਰਾਂਸਫਰ ਹੋ ਟ੍ਰਾਂਸਫਰ ਹੋ ਜਾਂਦੀ। ਉਹਦੇ 'ਚ ਕੁਛ ਚੀਜ਼ਾਂ ਵੇਖਣੀਆਂ ਵੀ ਤਾਂ ਪੈਂਦੀਆਂ ਨੇ ਜੀ। ਪੁਆਇੰਟਸ ਦੇਖੋ ਜੀ ਗੱਲ ਹੈਗੀ ਕਿ ਹੁਣ ਤਾਂ ਲੋਕ 30-32 ਪੁਆਇੰਟਸ ਦਾ ਅਕਸਰ ਜ਼ਿਕਰ ਕਰ ਰਹੇ ਹੁੰਦੇ ਨੇ, ਉਹ ਮੈਂ ਸਮਝਦਾ ਵਾਂ ਕਿ ਜੀ ਇਹ ਸਾਰੀਆਂ ਦੁਕਾਨਦਾਰੀਆਂ ਹੈ ਨੇ। ਮੇਨ ਚੀਜ਼ ਮੈਂ ਤੁਹਾਨੂੰ ਇਹ ਹੁਣ ਥੋੜ੍ਹੀ ਦੇਰ ਪਹਿਲਾਂ ਇੱਕ ਮਾਦੀ ਦਾ ਸ਼ੋਅ ਕਰਵਾਇਆ ਸੀ, ਉਹਦੇ ਕੋਈ 1 ਇੰਚ ਦੇ ਕਰੀਬ ਖੁੱਲ੍ਹੇ ਹੋਣਗੇ, ਐਸੇ ਕਰੀਂਗੇ ਨਾ, ਉਹਦਾ ਤੁਸੀਂ ਪੱਠਾ ਵੀ ਦੇਖਿਆ ਕਿਹਾ ਉਹਦੇ ਵਿੱਚ ਉਹ ਆਇਆ ਨਹੀਂ, ਫਲ ਨਹੀਂ ਆਇਆ ਕਿਉਂਕਿ ਉਹਦਾ ਜਿਹੜਾ ਤਾਲੁਕ, ਦੇਖੋ ਇਹ ਚੀਜ਼ਾਂ ਹੁੰਦੀਆਂ ਨੇ, ਮਿਸਾਲ ਤੁਸੀਂ ਜੋੜ ਖੁੱਲ੍ਹ ਗਿਆ ਜੀ, ਹੁਣ ਪਲਾਈ ਦੇ ਵਿੱਚ ਸਮਟਾਈਮ ਐਸਾ ਮਤਲਬ ਕਿ ਹੋ ਜਾਂਦਾ ਕਿ ਪਲਾਈ ਦੇ ਵਿੱਚ ਕੋਈ ਜੋੜ ਖੁੱਲ੍ਹ ਗਿਆ, ਕੋਈ ਅੱਡੀ ਟੇੜੀ ਹੋ ਗਈ, ਅਤੇ ਇਹਦਾ ਹਰਗਿਜ਼ ਮਤਲਬ ਨਹੀਂ ਹੈਗਾ ਕਿ ਤੁਸੀਂ ਇਹਨੂੰ ਅੱਗੋਂ ਬਰੀਡਿੰਗ 'ਚ ਨਹੀਂ ਲਗਾ ਚਲਾ ਸਕਦੇ। ਬਿਲਕੁਲ ਉਹ ਬਰੀਡਿੰਗ ਵਿੱਚ ਕੰਮ ਕਰੇਗਾ, 100% ਕਰੇਗਾ, ਕਿਉਂਕਿ ਅਸੀਂ ਮੈਂ ਤਾਂ ਪ੍ਰੈਕਟੀਕਲ ਕੀਤਾ ਹੈ ਵੇ, ਔਰ ਉਹਦਾ ਤੁਹਾਨੂੰ ਮੈਂ ਇੱਕ ਡੈਮੋ ਵੀ ਦਿਖਾਇਆ ਕਿ ਜੋੜ ਖੁੱਲ੍ਹੇ ਜੋੜ ਨੇ, ਲੇਕਿਨ ਅੱਗੋਂ ਬੱਚਿਆਂ ਦੇ ਵਿੱਚ ਜੋ ਉਹ ਚੀਜ਼ ਪ੍ਰੋਬਲਮ ਨਹੀਂ ਆਈ। ਪੁਆਇੰਟਸ ਜਿਹੜੇ ਨੇ ਉਹ ਖੁਦ ਬਖੁਦ ਹੀ ਇੱਕ ਅੱਛੀ ਬਲੱਡ ਲਾਈਨ ਦੀ ਯਾਨੀ ਮਰੂਨੇ ਮਿੰਨਤ ਦੇ ਅਤੇ ਉਹਦੀ ਮਹਿਰਾਜ ਹੈ ਇੱਕ ਅੱਛੇ ਬਲੱਡ ਲਾਈਨ ਦੀ। ਹੁਣ ਮੇਰੇ ਕੋਲ ਜਿਹੜੀ ਬਲੱਡ ਲਾਈਨਸ ਨੇ ਮਤਲਬ ਕਿ ਉਹ ਉਸਤਾਦ ਮੋਹਤਰਮ ਉਸਤਾਦ ਮੇਰੇ ਦਾਦਾ ਉਸਤਾਦ ਦੇ ਉਸਤਾਦ ਖਾਨ ਦਿਲਾਵਰ ਖਾਨ ਸਾਹਿਬ ਦੇ ਜਿਹੜੇ ਹੀਰਾ ਲਾਲ ਨੇ ਤੌਸੀ ਕਬੂਤਰ ਨੇ ਮੇਨ, ਤਾਂ ਮੇਰੇ ਕੋਲ ਦੋ ਬਰੀਡਸ ਉਹ ਨੇ, ਦੋ ਬਲੱਡ ਲਾਈਨਾਂ ਮੇਨ ਨੇ, ਉਹ ਮੇਨ ਜਿਹੜੀਆਂ ਹੈਗੀਆਂ ਨੇ ਅਤੇ ਮੈਂ ਉਹਨਾਂ ਨੂੰ ਲੈ ਕੇ ਅੱਗੋਂ ਮਤਲਬ ਕਿ ਚੱਲ ਰਿਹਾ।
ਦੇਸੀ ਕਬੂਤਰ ਬਹੁਤ ਅਨੋਖੇ ਕਬੂਤਰ ਨੇ, ਲਾਲ ਅੱਖਾਂ ਵਾਲੇ ਜਿਹੜੇ ਹੀਰਾ ਲਾਲ ਨੇ, ਬੜੇ ਅਨੋਖੇ ਕਬੂਤਰ ਨੇ। ਕੁਛ ਲੋਕ ਇਹ ਵੀ ਕਲੇਮਸ ਕਰਦੇ ਨੇ ਕਿ ਇਹ ਕਸੂਰ ਦੇ ਬਲੱਡ ਲਾਏ ਨੇ, ਇਹਦੇ 'ਚ ਕਿੱਥੇ ਦਿਕਰ ਤੁਸੀਂ ਸਮਝਦੇ ਹੋ? ਨਹੀਂ, ਕਸੂਰ ਦੀ ਦੇਖੋ ਲੋਕ ਇਹਨੂੰ ਕੁਛ ਲੋਕ ਜਿਹੜੇ ਨੇ ਨਾ ਮਤਲਬ ਕਿ ਅਜ਼ਿਊਮ ਕਰ ਲੈਣ, ਯਾਨੀ ਕਰਦੇ ਨੇ, ਹੁਣ ਉਹਨਾਂ ਨੂੰ ਅਸੀਂ ਮਤਲਬ ਕਿ ਰੋਕਦੇ ਨਹੀਂ ਸਕਦੇ, ਲੇਕਿਨ ਇਹਦੇ ਵਿੱਚ ਕੋਈ ਹਕੀਕਤ ਨਹੀਂ ਹੈ ਕਿ ਉਹਦਾ ਕੋਈ ਤਾਲੁਕ ਜਿਹੜਾ ਨਾ ਯਾਨੀ ਕਸੂਰ ਦੇ, ਕਸੂਰ ਦੇ ਨੋ ਡਾਊਟ ਬੜੇ ਅੱਛੇ ਅੱਛੇ ਪਰਿੰਦੇ ਨੇ ਕਸੂਰ ਦੇ, ਲਾਲ ਅੱਖਾਂ ਦੇ, ਯਾਨੀ ਮਸ਼ਹੂਰ ਹੀ ਲਾਲ ਅੱਖਾਂ ਦੀ ਵਜ੍ਹਾ ਕਰਕੇ ਕਸੂਰ ਜਿਹੜਾ ਹੈ ਵੀ, ਔਰ ਬੜੇ ਅੱਛੇ ਉਹਨਾਂ ਦੇ ਪਰਿੰਦੇ, ਲੇਕਿਨ ਹੀਰਾ ਲਾਲ ਜਿਹੜੀ ਬਰੀਡ ਹੈ ਉਹਦਾ ਕੋਈ ਤਾਲੁਕ ਜਿਹੜਾ ਨਾ ਕਸੂਰ ਦੇ ਕਬੂਤਰਾਂ ਦੇ ਨਾਲ ਨਹੀਂ ਹੈ। ਇਹ ਮੈਂ ਤੁਹਾਡੇ ਜਿਹੜੇ ਚਾਹਣ ਵਾਲੇ ਨੇ ਵੀਵਰਸ ਨੇ ਉਹਨਾਂ ਨੂੰ ਮੈਂ ਕਲੀਅਰ ਕਰਦੇ ਹਾਂ ਕਿ ਇਹਨਾਂ ਦਾ ਤਾਲੁਕ ਉਹਨਾਂ ਦੇ ਨਾਲ ਨਹੀਂ ਹੈ। ਹਾਂ, ਇਹ ਡਿਫਰੈਂਟ ਨੇ, ਡਿਫਰੈਂਟ ਨੇ, ਇਹਨਾਂ ਦੀ ਪਲਕਾਂ ਡਿਫਰੈਂਟ ਨੇ, ਇਹਨਾਂ ਦੇ ਕਲਰਸ ਵੀ ਡਿਫਰੈਂਟ, ਕਲਰਸ ਡਿਫਰੈਂਟ, ਸ਼ੁਰੂ ਤੋਂ ਜ਼ੀਰੇ ਨਿਕਲਦੇ ਨੇ ਜੀ, ਜ਼ੀਰੇ ਵੀ ਨਿਕਲਦੇ ਨੇ ਇਹਨਾਂ 'ਚ, ਕੋਈ 4-5 ਕਿਸਮ ਦੇ ਨਿਕਲਦੇ ਨੇ, ਜ਼ੀਰੇ ਵੀ ਨਿਕਲਦੇ ਨੇ ਔਰ ਫਿੱਕੇ ਵੀ ਨਿਕਲਦੇ ਨੇ ਔਰ ਗਾੜੇ ਵੀ ਨਿਕਲਦੇ ਨੇ, ਛਾਪਦਾਰ ਵੀ ਨਿਕਲਦੇ ਨੇ, ਸਲਾਰੇ ਵੀ ਨਿਕਲਦੇ ਨੇ ਇਹਨਾਂ 'ਚ, ਇਹ ਮੁਖਤਲਿਫ ਮਤਲਬ ਕਿ ਯਾਨੀ ਕਲਰਸ ਦੇ ਵਿੱਚ। ਅੱਛਾ, ਗੋਗੀ ਸਰਹਾਨ ਸਾਹਿਬ ਕੋਲ ਜਾ ਕੇ ਨਾ ਤਾਂ ਬੰਦਾ ਤਾਜ਼ਾ ਹੋ ਜਾਂਦਾ, ਜਿਹੋ ਜਿਹਾ ਉਹਨਾਂ ਦਾ ਮਾਹੌਲ ਹੈ ਨਾ ਉੱਥੇ ਦਾ, ਗ੍ਰੀਨ ਹਾਊਸ ਬਾਹਰ ਲਿਖਿਆ ਤੇ ਵਾਕਈ ਗ੍ਰੀਨ, ਵਾਕਈ ਗ੍ਰੀਨ ਹਾਊਸ, ਬਿਲਕੁਲ ਉਹ ਰੋਜ਼ ਫੀਲਿੰਗ ਮੈਨੂੰ ਅੱਜ ਤੁਹਾਡੇ ਕੋਲ ਛੱਤ ਤੇ ਬੈਠੇ ਆ ਰਹੀ ਹੈ। ਅੱਛਾ, ਉਹ ਜੀਓਆਰ ਦਾ, ਕਿਉਂਕਿ ਪਿੱਛੇ ਨਾਲ ਹੀ ਸਾਡੇ ਜੀਓਆਰ ਹੈਗਾ ਤੇ ਉਹ ਸਾਰਾ ਸਬਜ਼ਾ ਤੇ ਉਹ ਹਰਿਆਲੀ ਉਸੇ ਤਰ੍ਹਾਂ ਹੀ, ਉਸੇ ਤਰ੍ਹਾਂ ਹੀ, ਸਹੀ ਗੱਲ ਹੈ। ਸ਼ਾਹ ਜੀ, ਕੋਈ ਕਬੂਤਰ ਸ਼ਬੂਤਰ ਗੇੜੇ ਵੀ ਨੇ ਜੇਠ ਲਈ? ਜੀ ਜੀ, ਇਹ ਮੈਂ ਸਾਰੇ ਜਿਹੜੇ ਨਾ ਦੇਖੋ ਜੀ ਬੱਚੇ ਇਹਨਾਂ ਨੂੰ ਮੈਂ ਹਾਰਟ ਦੇ ਵਿੱਚ ਸਾਰੇ ਜੇਠ ਹਾਰਟ ਦੇ ਵਿੱਚ ਇਹਨਾਂ ਨੂੰ ਮੈਂ ਬੰਨ ਕੇ ਅਤੇ ਸਾਰੇ ਗੇੜੇ ਜਿਹਦੀ ਚਾਚਰ ਕਲੀਆਂ ਦੇ, ਹੁਣ ਤਾਂ ਮਾਸ਼ਾਅੱਲਾ 10-10 ਪਰ ਸਾਫ ਕਰ ਗਏ ਨੇ ਅਤੇ ਇਹ ਹੁਣ ਅਸੂ ਖਤਮ ਹੋਏਗਾ ਅਤੇ ਉਦੋਂ ਫਿਰ ਇਹਨਾਂ ਨੂੰ ਵਿੱਚੋਂ ਗੋਲ ਕਰਕੇ ਇਹਨਾਂ ਨੂੰ ਬਾਹਰ ਕਿੱਦਾਂ ਕਿੱਦਾਂ ਕਿ ਪ੍ਰੈਕਟਿਸ ਵਿੱਚ ਰਹਿਣ। ਇਨਸ਼ਾਅੱਲਾ 2025 ਦਾ ਜਿਹੜਾ ਸੀਜ਼ਨ ਹੈ ਬੜਾ ਅੱਛਾ, ਮਤਲਬ ਕਿ ਤਿਆਰੀ ਜਿਹੜੀ ਹੈ ਨਾ ਉਹ 2025 ਦੀ ਹੋ ਰਹੀ ਹੈ। ਹਾਂ, ਮੈਂ ਜਿਹੜੀ ਤਿਆਰੀ ਕਰ ਰਿਹਾ ਲਾਈ ਮੋਰ ਗੱਲ ਹੈ ਕਿ ਤੁਸੀਂ 2025 ਖੇਲੋਗੇ ਜੀ ਇਨਸ਼ਾਅੱਲਾ, ਥੜੇ ਦੀ ਬਾਜ਼ੀਆਂ ਵੀ ਲਾਓਗੇ? ਨਹੀਂ, ਥੜੇ ਦੀਆਂ ਬਾਜ਼ੀਆਂ ਨਹੀਂ, ਜਿਹੜੀਆਂ ਮਤਲਬ ਕਿ ਇਕੱਠ ਦੀਆਂ ਹੁੰਦੀਆਂ ਨੇ ਔਰ ਜਾਂ ਜਿਹੜੇ ਟੂਰਨਾਮੈਂਟ ਹੁੰਦੇ ਨੇ ਉਹਨਾਂ ਲਈ ਜਾਓਗੇ? ਉਹਨਾਂ ਨੂੰ ਜਾਓ। ਠੀਕ ਹੋ ਗਿਆ, ਹੁਣ ਚੰਦ ਦੇ ਕਬੂਤਰਾਂ ਸ਼ੋਅ ਕਰਵਾਈਏ। ਹਾਂਜੀ, ਇਹ ਹੀਰਾ ਲਾਲ ਆਏ ਨੇ ਜੀ, ਵਾਹ, ਹੀਰੇ ਨੇ ਵੀ, ਹੀਰੇ ਵੀ ਨੇ ਤੇ ਲਾਲ ਵੀ, ਲਾਲ ਵੀ ਨੇ ਜੀ, ਮਾਦਾ ਨਾ ਮੇਰੇ ਅੱਛ ਜੀ, ਮਾਦੀ ਮਾਦੀ ਲੋਏ ਦੋਸਤ, ਚੱਕਰ ਕੀ ਹਸੀਨ ਕਬੂਤਰੀ ਹੈਗੀ, ਐ ਵੇਖ ਰਹੇ ਇੱਧਰ ਲਾਲ ਨਿਸ਼ਾਨ ਵੀ ਹੈ, ਬਹੁਤ ਹੀ ਜ਼ਿਆਦਾ ਸਮਾਰਟ ਵਜੂਦ ਹੈਗਾ। ਜ਼ਿਆਦਾ ਲਾਲ ਪਲਕਾਂ ਵਾਲੇ ਨਹੀਂ ਹੈਗੇ ਇਹ ਅਰਬਾਜ਼ ਭਾਈ, ਇਹ ਇਹਦੇ ਵਿੱਚੋਂ ਹੀ ਨਿਕਲਦੇ ਨੇ ਤੰਦੂਰੀ ਪਲਕ ਵਾਲੇ ਵੀ, ਕੋਈ ਇਹ ਇੱਧਰ ਪੜਾ ਤਾਂ ਪੱਠਾ ਦੇਖੋ ਉਸਦੀ ਪਹਿਲਾਂ ਫੀਕੀ ਹੋ ਗਈ ਸੀ, ਪਤਾ ਨਹੀਂ ਆਪ ਹੈ ਕਿ ਮੈਂ ਪਕੜ ਕੇ ਨਹੀਂ ਦੇਖਿਆ ਦੁਬਾਰਾ, ਚੈੱਕ ਕਰੋ ਪਰ ਕੈਸਾ ਸ਼ਾਨਦਾਰ ਰਹਿੰਦਾ ਆਖਰੀ ਦਿਨ ਪਰ ਵੇਖੋ।
ਦੀ ਲੈਂਥ ਚੜਾਈਆਂ ਔਰ ਪੇਪਰ ਬਹੁਤ ਅੱਛਾ ਹੈਗਾ ਅਤੇ ਹੱਡੀ ਜੋੜ ਦੇ ਬੜੀ ਪਰਫੈਕਟ ਮਤ ਇਹਦੇ ਮੈਨੂੰ ਲੱਗਦਾ ਉਸਤਾਦ ਵੱਲੋਂ ਹੀ ਆਈ ਹੈ ਜੀ ਜੀ ਬਿਲਕੁਲ ਬਿਲਕੁਲ ਮਾਸ਼ਾਅੱਲਾ ਬਹੁਤ ਆਲਾ ਹੈ ਨਾਰੇ ਜੀ ਇਹਦੇ ਨਾਲ ਔਰ ਹਰਬਾਜ ਬਾਈ ਇਹਦੇ ਬੱਚੇ ਮਾਸ਼ਾਅੱਲਾ ਹਾਰਟ ਦੇ ਵਿੱਚ ਬੇਖਲੂਡੇ ਨੇ ਔਰ ਬੜਾ ਅੱਛਾ 47-48 ਟੈਂਪਰੇਚਰ ਦੇ ਵਿੱਚ ਇਹ ਬੱਚੇ ਬਣ ਕੇ ਉਡਾਉਂਦਾ ਸੈਂ ਬੱਚਿਆਂ ਨੂੰ ਨਾ ਹਾਰਟ ਦੇ ਵਿੱਚ ਔਰ ਬੜੇ ਅੱਛੇ ਯਾਨੀ ਉਹ ਉੱਥੋਂ ਨਿਕਲਦੇ ਹਾਰਟ ਦੀ ਪ੍ਰੈਕਟਿਸ ਉਹ ਤਾਂ ਨਹੀਂ ਕਰ ਰਹੇ ਟ੍ਰੇਨਿੰਗ ਉਹ ਜਿਹੜੀ ਮੈਂ ਲਾਹੌਰ ਕੱਪ ਦੀ ਤਿਆਰੀ ਕਰ ਰਿਹਾ ਸਾਂ ਲੇਕਿਨ ਅਨਫੋਰਚੁਨੇਟਲੀ ਉਹ ਕੈਂਸਲ ਹੋ ਗਿਆ ਅਤੇ ਬਹਰਹਾਲ ਉਹਦੇ ਵਿੱਚ ਮੈਂ ਇਹਨਾਂ ਨੂੰ ਨਾ ਬੜੀ ਸਖਤ ਯਾਨੀ ਕਸੋਟੀ ਦੇ ਵਿੱਚ ਇਹਨਾਂ ਨੂੰ ਮੈਂ ਪਰਖਿਆ ਇਹ 47-48 ਦੇ ਵਿੱਚ ਬੰਨ ਕੇ ਇਹ ਚਾਚਾ 5-5 ਘੰਟੇ ਬੰਨੇ 47-48 ਟੈਂਪਰੇਚਰ ਦੁਪਹਿਰ 1 ਵਜੇ ਮੈਂ ਪੱਲਾ ਮਾਰਨਾ ਸਾਂ ਅੱਛਾ ਜੀ ਔਰ ਉੱਥੋਂ ਨਿਕਲਦੇ ਸਨ ਜਿੱਥੋਂ ਬੰਦਾ ਤਸਵਰ ਵੀ ਨਹੀਂ ਕਰ ਸਕਦਾ ਸੀ ਇਤਨੀ ਗਹਿਰਾਈ ਦੇ ਵਿੱਚ ਉਹ 3 ਦਿਨ ਪਰ ਅੰਦਰ ਦੇ ਬੰਨ ਕੇ ਉਡਾਇਆ ਕਿਸੇ ਦੇ 4 ਕਿਸੇ ਦੇ 3 ਅੰਦਰ ਦੇ ਬੰਨ ਕੇ ਉਡਾਏ ਨੇ ਔਰ ਕਮਾਲ ਮਤਲਬ ਕਿ ਅੱਛਾ ਇੰਨੀ ਧੁੱਪ 'ਚ ਹਾਈਟ ਕਰ ਜਾਂਦੇ ਸੀ ਜੀ ਜੀ ਸੈਕਿੰਡਾਂ ਦੇ ਵਿੱਚ ਅੱਖ 'ਚ ਬੱਕੋ ਅਤੇ ਕਬੂਤਰ ਗਾਇਬ ਯਾਨੀ ਕਿ ਉਹ ਦਿਖਾਓ ਜੋ ਉਹ ਪੱਟੀਆਂ ਜੋ ਇਸੀ ਕੀ ਪੱਟੀਆਂ ਜੋ ਹੈ ਇਸੀ ਜੋੜੇ ਕੀ ਹੈ ਇਸੀ ਜੋੜੇ ਕੀ ਇਹ ਜੋੜਾ ਕਦੋਂ ਤੋਂ ਲੱਗਾ ਹੈ ਇਹ ਜੋੜਾ ਪਿੱਛੇ ਲਗਾਇਆ ਹੈ ਪਿਛਲੇ ਸਾਲ ਜੀ ਨਹੀਂ ਨਹੀਂ ਇਸੇ ਸਾਲ ਉਹਦੀਆਂ 2 ਪੱਟੀਆਂ ਮਾਸ਼ਾਅੱਲਾ ਔਰ 2 ਇੱਕ ਪੱਠੀ ਮੈਂ ਇਹਨਾਂ ਦੀ ਰੋਕੀ ਵੀ ਹੋਈ ਹੈ ਉਹ ਇੱਥੇ ਤੁਹਾਨੂੰ ਹੁਣੇ ਲਓ ਜੀ ਦੋਸਤ ਇਹ ਵੀ ਹੀਰਾ ਲਾ ਲਈ ਹੈ ਜੀ ਇਹ ਵੀ ਹੀਰਾ ਲਾ ਲਈ ਬੜੇ ਮਲਾਇਮ ਹੈਗੇ ਨੇ ਦੋਵੇਂ ਉਹ ਦੇਖੋ ਇਹਦਾ ਵੇਟ ਹੀ ਕੋਈ ਨਹੀਂ ਹੈਗਾ ਹੋਰ ਹਲੇ 10ਵੀਂ ਹਲੇ ਕੱਢਦਾ ਪਿਆ ਹੁਣ ਤਾਂ ਕ੍ਰੀਜ਼ ਵਿੱਚ ਯਾਨੀ ਕਿ ਮੁਕੰਮਲ ਹੋਇਆ ਕ੍ਰੀਜ਼ ਉਹਦੀ ਇਹ ਫਿੱਕੇ ਹੀ ਰਲਾ ਵਾਲ ਇਹਨਾਂ ਨੂੰ ਕਵਾਂਗੇ ਜੀ ਇਹ ਬੰਦ ਵਾਲੇ ਨੇ ਇੱਥੇ ਸਾਈਡਾਂ 'ਤੇ ਬੰਦ ਆਉਂਦੇ ਨੇ ਪਰ ਦੋਵਾਂ ਦਾ ਹੀ ਬਹੁਤ ਸ਼ਾਨਦਾਰ ਹੈ ਬਹੁਤ ਹੀ ਫਿਟਨੈਸ ਦੇ ਵਿੱਚ ਸਾਜੀ ਦੋਵੇਂ ਹੀ ਬਹੁਤ ਅੱਛੇ ਨੇ ਦੋਵੇਂ ਹੀ ਵੇਟਲੈਸ ਨੇ ਹਾਂਜੀ ਔਰ ਤਦੇ ਹੀ ਗਹਿਰਾਈ ਬਹੁਤ ਅੱਛੀ ਕਰਦੇ ਸੀ ਜੀ ਬਿਲਕੁਲ ਬਿਲਕੁਲ ਉਹ ਦੇਖੋ ਤੁਹਾਡੇ ਹੱਥ ਹੀ ਪਕੜੇ ਆ ਵੇ ਤੇ ਵੇਟ ਬਿਲਕੁਲ ਹੀ ਨਹੀਂ ਹੈ ਨਹੀਂ ਨਹੀਂ ਸਿਮਟ ਗਿਆ ਕਬੂਤਰ ਪੂਰਾ ਇਹ ਗੋ ਨਾ ਹੀ ਪੱਠੀਆਂ ਨੇ ਹਾਂ ਇਸ ਕੋ ਛੋੜ ਦੂ ਫਿਰ ਇਹ ਗੋ ਉਹਨਾਂ ਦੀ ਪੱਠੀਆਂ ਨੇ ਜਿਹੜੇ ਮਾਂ ਪਿਓ ਚੰਗਾ ਨਾ ਇਸ ਲਈ ਅੱਗੋਂ ਪੱਠੀਆਂ ਵੀ ਨਹੀਂ ਆ ਵੀ ਨਿਕਲੀਆਂ ਨੇ ਔਰ ਇਹ ਬਚਪਨ ਦੇ ਵਿੱਚ ਬਿਲਕੁਲ ਜ਼ੀਰੇ ਹੁੰਦੇ ਜੀ ਅਰਬਾਜ਼ ਭਾਈ ਬਿਲਕੁਲ ਜ਼ੀਰੇ ਨੇ ਅਤੇ ਇਹ ਦੇਖ ਲਓ ਹੁਣ ਜ਼ੀਰਿਆਂ ਤੋਂ ਸਾਫ਼ ਕਰਕੇ ਇਹਨੂੰ ਅਸੀਂ ਕਵਾਂਗੇ ਜੀ ਕੱਚੇ ਜ਼ੀਰੇ ਸਹੀ ਕਹਿ ਰਹੇ ਹਾਂ ਅੱਖਾਂ ਦੇ ਵਿੱਚ ਨਮੀ ਬਹੁਤ ਅੱਛੀ ਹਾਂਜੀ ਔਰ ਅੱਖਾਂ ਦਾ ਡਾਇਲ ਤੁਸੀਂ ਦੇਖੋ ਨਾ ਪਰਫੈਕਟ ਡਾਇਲ ਹੈਗਾ ਹੈ ਔਰ ਮਹਿਰੂਨ ਸ਼ੇਡ ਮਾਰਦੀ ਹੈ ਨਾ ਜੀ ਜੀ ਬਿਲਕੁਲ ਕਰੇਜੀ ਪਲਕਾਂ ਹਾਂਜੀ ਮਹਿਰੂਨ ਸ਼ੇਡ ਮਾਰਦੀ ਹੈ ਨਾ ਪੀਲੀਆਂ ਨੇ ਨਾ ਲਾਲ ਨੇ
10 10 ਸਾਫ਼ ਕਰ ਗਈਆਂ ਪਰ ਕਸਰ ਤੇ ਇਸ ਤਰ੍ਹਾਂ ਬਣੇ ਹੈਗੇ ਆ ਸਪੀਡੋਮੀਟਰ ਜੀ ਜੀ ਬਿਲਕੁਲ ਬਿਲਕੁਲ ਮਾਂ ਪਿਓ ਵੀ ਕੁਝ ਆ ਕੋ ਪੱਠੀਆਂ ਵੀ ਉਹੋ ਜਿਹੀ ਨੇ ਇਹ ਵੀ ਉਸੇ ਦੀ ਪੱਠੀ ਜੀ ਇੱਕ ਪੱਠਾ ਥੱਲੇ ਪਿਆ ਇਹਨਾਂ ਦਾ ਜੋੜਿਆਂ 'ਚ ਲਾਇਆ ਹੈ ਇਹ ਮੈਂ ਉਡਾ ਰਿਹਾ ਇੱਕ ਪੱਠਾ ਜੋੜਿਆਂ 'ਚ ਪਾਇਆ ਇੱਕ ਪੱਠਾ ਪਾਇਆ ਇੱਕ ਪੱਠੀ ਪਾਈ ਜੋੜਿਆਂ 'ਚ ਅੱਛਾ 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 ਉਡਾਉਣ ਤੋਂ ਬਾਅਦ ਜੋੜਿਆਂ 'ਚ ਪਾਏ ਪਹਿਲਾਂ ਹੀ ਜੀ ਉਡਾ ਕੇ ਯਾਰ ਬਹੁਤ ਹੀ ਸ਼ਾਨਦਾਰ ਕਿਆ ਫਾਈਨ ਕੁਆਲਿਟੀ ਆਖੇ ਟਾਇਲ ਬਹੁਤ ਮਜ਼ੇਦਾਰ ਨੇ ਹੈਡ ਸ਼ੇਪ ਬਹੁਤ ਅੱਛੀ ਹੈ ਬਹੁਤ ਆਲਾ ਯਾਰ ਬਹੁਤ ਹੀ ਆਲਾ ਇਹ ਜ਼ਿਆਦਾ ਉੜੀ ਹਾਂ ਇਹ ਜ਼ਿਆਦਾ ਉੜੀ ਹੈ ਬਈ ਇਹਨਾਂ ਦੀ ਛੋਟੀ ਜ਼ਿਆਦਾ ਤਿੱਖੀ ਹੈਗੀ ਇਹਨਾਂ ਦੀ ਉੱਡੀ ਵੀ ਜ਼ਿਆਦਾ ਇਹ ਦੂਸਰਾ ਨਹੀਂ ਪੇਰ ਹੈਗਾ ਇਸ ਮਾਦਾ ਦੇ ਨਾਲ ਲਗਾਇਆ ਇਹ ਹੀਰਾ ਲਾਲ ਹੀਰਾ ਲਾਲ ਇੱਕ ਪਿਓਰ ਹੈ ਪਿਓਰ ਹੀਰ ਇਹ ਪਿਓਰ ਹੀਰਾ ਲਾਲ ਵਾਹ ਯਾਰ ਕੀ ਵੇਟਲੈਸ ਕਬੂਤਰ ਹੈਗੇ ਕਾਮਯਾਬ ਗਰਮੀ ਚ ਸਾਜੀ ਹੈ ਕਬੂਤਰ ਜੀ ਜੀ ਬਿਲਕੁਲ ਬਿਲਕੁਲ ਜਿਨ੍ਹਾਂ ਦੇ ਵੇਟ ਨਹੀਂ ਹੈਗੇ ਤੁਸੀਂ ਦੇਖੋ ਹੱਡੀ ਜੋੜ ਤੁਸੀਂ ਦੇਖੋ ਤੁਹਾਡੇ ਹੱਥ 'ਚ ਕਬੂਤਰ ਬਹੁਤ ਪਰਫੈਕਟ ਹੈਗਾ ਤੁਹਾਨੂੰ ਕਿਤੇ ਫਿੱਕੇ ਫਿੱਕੇ ਤਾਂ ਨਹੀਂ ਪਸੰਦ ਹੈ ਫਿੱਕੀਆਂ ਅੱਖਾਂ ਵਾਲੇ ਫਿੱਕੇ ਹਾਂਜੀ ਹਾਂਜੀ ਤੁਹਾਨੂੰ ਜ਼ਿਆਦਾ ਇਹੀ ਪਸੰਦ ਬਿਲਕੁਲ ਬਿਲਕੁਲ ਇਸ ਲਈ ਤੁਸੀਂ ਜ਼ਿਆਦਾ ਕਲੈਕਟ ਹੈਗੇ ਨਹੀਂ ਉਸਤਾਦ ਜੀ ਉਸ ਉਸਤਾਦ ਮੁਹਤਰਮ ਨੂੰ ਉਹ ਮੇਰੀ ਉਹ ਚੁਆਇਸ ਦਾ ਪਤਾ ਹੈਗਾ ਉਹ ਉਹਨਾਂ ਨੇ ਖੁਦ ਹੀ ਦਿੱਤੇ ਨੇ ਮੈਂ ਵਧੀਆ ਉਹਨਾਂ ਕੋਲ ਕਦੀ ਯਾਨੀ ਕਿ ਡਿਮਾਂਡ ਕੀਤੀ ਉਹ ਖੁਦ ਹੀ ਦਿੱਤੇ ਮਾਸ਼ਾਅੱਲਾ ਸ਼ਫੀਕ ਨੇ ਕਿ ਉਹ ਖੁਦ ਹੀ ਬਗੈਰ ਮੰਗੇ ਹੀ ਮਤਲਬ ਕਿ ਦੇ ਦਿੰਦੇ ਨੇ ਯਾਰ ਹੱਡੀ ਜੋੜਦਾ ਹੀ ਬਾਦਸ਼ਾਹ ਹੈਗਾ ਔਰ ਵੇਟ ਦੇਖੋ ਕਿੰਨੇ ਤਾਂ ਉਸੇ ਦਿਖਾ ਦਿਓ ਵੇਟਲੈਸ ਹੈ ਲੋ ਜੀ ਇਹ ਮਾਦਾ ਲਗਾਈ ਜੇ ਅਸ਼ਰਫੀ ਬੱਟ ਵਾਲੀ ਬਲੱਡ ਲਾਈਨ ਹੈਗੀ ਜੀ ਔਰ ਇਹ ਮਲਿਕ ਵਾਜਿਦ ਕੋਲੋਂ ਜੰਗਲੀ ਜਿਨ੍ਹਾਂ ਦਾ ਨਾਮ ਮਲਿਕ ਵਾਜਿਦ ਨੇ ਦਿੱਤਾ ਹੈ ਜੀ ਜੰਗਲੀ ਬੜਾ ਰੇਅਰ ਕਲਰ ਹੈ ਹਾਂਜੀ ਮਾਦੀ ਦੀ ਕਿੰਨੀ ਉਮਰ ਹੈ ਇਹ ਮਾਦੀ ਮੇਰੇ ਕੋਲ ਆਈ ਸੀ ਕੋਈ 6 ਸਾਲ ਪਹਿਲੇ ਤੇ ਪੱਠੀ ਸੀ ਉਦੋਂ ਪਹਿਲੇ ਧਾਗੇ ਦੀ ਇਹ ਉਦੋਂ ਮੇਰੇ ਵਾਲਿਦ ਸਾਹਿਬ ਹਯਾਤ ਸਨ ਅਤੇ ਇਹ ਮੈਂ ਕ੍ਰੋਸ ਦੇ ਵਿੱਚ ਇੱਕ ਜੋੜਾ ਲਗਾਇਆ ਇਸ ਮਾਦੀ ਦੇ ਬੱਚੇ ਮੈਂ ਰਾਮਪੁਰੀ ਦੇ ਨਾਲ ਵੀ ਲਗਾਏ ਨੇ ਔਰ ਸ਼ਿਕਰੇ ਨਾਲ ਵੀ ਲਗਾਏ ਨੇ ਦੋਨਾਂ ਨਾਲ ਬੱਚੇ ਹੋ ਗਏ
ਮਤੀ ਹੈ ਜੀ ਬੜੀ ਚੰਗੀ, ਚਿਹਰਾ ਮੋਹਰਿਆਂ ਦਾ ਬਹੁਤ ਅੱਛਾ ਹੈ, ਸੀਨਾ ਬਹੁਤ ਅੱਛਾ ਹੈ, ਪਰਗੁਣ ਦਾ ਬਹੁਤ ਅੱਛਾ, ਜਸਾਮਤ ਤੇ ਐਂਡ ਹੈਗੀ। ਚਾਹੇ ਕੋਈ 20 ਕੁ ਕਬੂਤਰ ਇਸ ਕੈਟੇਗਰੀ ਦੇ ਹੋਣੇ ਚਾਹੀਦੇ ਨੇ ਜੀ, ਬਿਲਕੁਲ 20 ਤੋਂ 25 ਤੁਹਾਡਾ ਜੇਟ ਭਾਰ ਹੋਏਗਾ। ਅੱਛਾ ਹਾਂਜੀ ਇਨਸ਼ਾਅੱਲਾ। ਦੇਖੋ ਸਰ ਇਹ ਕਿੱਡੇ ਅੱਛੇ ਹੈਗੇ ਨੇ, ਬੜੇ ਨੁਮਾਇਆ ਸਰੇ ਹੈਗੇ ਨੇ ਇਹਦੀ ਅੱਖ ਦੇ ਵਿੱਚ। ਹੈਡ ਦਾ ਵੇਖੋ, ਤੋਤੇ ਵਾਲਾ ਹੈਡ ਹੈਗਾ, ਛੋਟੀ ਨੋਕ, ਜ਼ਿਆਦਾ ਲੰਮੇ ਮੋਹਰੇ ਦੀ ਮਾਤੀ ਨਹੀਂ ਹੈਗੀ। ਪਰ ਜ਼ਰਾ ਖਰਾਬ ਹੋਏ ਹੋਏ ਨੇ ਮੌਸਮ, ਤੁਹਾਨੂੰ ਪਤਾ ਖਰੀਦਦਾ ਹੈਗਾ ਖਰੀਦਦਾ ਮੌਸਮ ਹੈ। ਜੋੜ ਬੜੇ ਅੱਛੇ ਨੇ, ਦੁੰਬ ਦੇ ਨਾਲ ਹੀ ਲੱਗੇ ਹੋਏ ਨੇ। ਜੁੱਤੇ ਨੂੰ ਸਿਰ ਕਰ ਲਿਆ, ਮੋਹਰਾ ਵਾਗੂ ਖਲੋਂਦੇ ਬਹੁਤ ਆ। ਤੌਂਸੀ ਹੈ ਇਹ, ਤੌਂਸੀ ਤੌਂਸੀ ਹੈ, ਤੌਂਸੀ ਹੈ, ਤੌਂਸੀ ਤੌਂਸੀ ਤੌਂਸ ਤੌਂਸ, ਫਾਰਸੀ 'ਚ ਕਹਿੰਦੇ ਨੇ ਨਾ ਤੌਂਸ ਮੋਰ ਨੂੰ। ਇਹ ਦਿਲਾਵਰ ਖਾਨ ਸਾਹਿਬ ਨੇ ਨਾਮ ਰੱਖਿਆ ਸੀ ਇਹਦਾ, ਤੌਂਸੀ ਤੌਂਸੀ, ਮਤਲਬ ਮੋਰ, ਤੇ ਮੋਰਾਂ ਦੀ ਤਰ੍ਹਾਂ ਖਲੋਣੀ ਪੈਣੀ ਵੀ ਹੋਈ ਹੈ। ਇਸ ਵਜ੍ਹਾ ਦਾ ਨਾਂ ਹੀ ਤੌਂਸੀ ਰੱਖਿਆ, ਤੌਂਸੀ। ਵਾਹ, ਇਹ ਵੀ ਬੜੇ ਦਿਲ ਜਿਗਰ ਵਾਲੇ ਕਬੂਤਰ। ਹੁਣ ਤੁਹਾਡੇ ਵੀਵਰਸ ਬਾਜ਼ ਸਮਝੇਗਾ ਕਿ ਚੱਲ ਟੈਡੀ ਨੇ, ਲੇਕਿਨ ਟੈਡੀ ਨਹੀਂ ਹੈਗੇ, ਦਿਲਾਵਰ ਖਾਨ ਸਾਹਿਬ ਵਾਲੇ ਤੌਂਸੀ ਕਬੂਤਰ ਨੇ। ਸੀਨਾ ਚੈੱਕ ਕਰੋ ਯਾਰ, ਯਹਾਂ ਪੇ ਵੀ ਇੱਕ ਤੌਂਸੀ ਪੜਾ ਵਾ, ਉਹ ਵੀ ਪਕੜੋ ਜ਼ਰਾ। ਨਹੀਂ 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 ਨਹੀਂ, ਕਾਂਟੇ ਨਹੀਂ ਆਇਆ ਉਸਕੇ, ਉਹ ਦਿਖਾਇਆ ਤਾਂ ਜੋ ਮੈਨੂੰ ਕਹਾ ਯੇ ਪਕੜੋ। ਹਾਂ ਉਹ ਜੋ ਗੁਰੂ ਗ੍ਰੰਥ ਅੰਦਰ ਗਿਆ ਉਹ ਵਾਲਾ। ਸਹੀ, ਕਬੂਤਰਾਂ ਨਾਲ ਕਬੂਤਰ ਮਿਲਦੇ ਨੇ, ਉਹਨੂੰ ਪਤਾ ਉਹਨੂੰ ਹੀ ਹੁੰਦਾ ਇਹਦੀ ਪਲੈਟ ਲਾਈਨ ਹੈ। ਹਾਂਜੀ ਹਾਂਜੀ, ਲੇਕਿਨ ਬਹਰਹਾਲ ਕਬੂਤਰ ਬੜਾ ਕਮਾਲ ਹੈਗਾ, ਨਫੀਸ ਕਬੂਤਰ ਹੈਗਾ। ਇਹ ਮਾਦੀ ਜੀ, ਇਹ ਨਰ ਮੇਰੇ ਹੱਥੀ ਬੜੇ ਹੈ, ਇਹ ਮਾਦੀ, ਇਹ ਮਾਦੀ ਬਹੁਤ ਆ ਇਹਨਾਂ ਦਾ ਨਾ ਵੇਖਣੀ ਤਕਨੀ ਹੋ ਰਹੀ ਹੈ ਤੌਂਸੀਆਂ ਦੀ, ਇਹ ਨਰ ਜੀ ਉਹਦਾ ਐਸੇ ਮਾਦਿਆਂ ਦੇ ਨਾਲ ਲੱਗੇ ਹੈ, ਇਹਨਾਂ ਦੀ ਤਕਨੀ ਹੋ ਰਹੀ ਹੈ। ਬਿਲਕੁਲ ਬਿਲਕੁਲ, ਔਰ ਹਾਰ ਜੀ ਜਿਹਦਾ ਬੱਚਾ ਉਡਾਇਆ, ਇਸਕਾ ਬੱਚਾ ਵੀ ਜ਼ਰਾ ਦਿਖਾਓ, ਜ਼ਰਾ ਉੱਧਰ ਪੜਾ ਹੈ 43 ਨੰਬਰ ਕੀ ਉਸਕੋ ਕੜੀ ਪੜੀ ਹੈ। ਨਹੀਂ ਵੋ ਬੜੇ ਵਾਲਾ, ਛੋਟੇ ਵਾਲਾ ਤਾਂ ਅਭੀ ਵੋ ਮੇਰੇ ਹਲੇ 8ਵੀਂ ਕੱਲੀ ਵੀ ਹੈ ਸ਼ਾਇਦ, ਸਾਤਵੀਂ ਜਾਂ 8ਵੀਂ ਕੱਲੀ। ਇਹ ਮੈਨੂੰ ਪਕੜਾ ਦੋ। ਅੱਛਾ, ਸਾਈਜ਼ਾਂ ਦੇ ਵੀ ਥੋੜ੍ਹੇ ਵੱਡੇ ਹੈਗੇ, ਡੈਡੀਆਂ ਦੀ ਗੱਲ ਕੀਤੀ ਜੀ, ਉਹ ਥੋੜ੍ਹੇ ਦਰਮਿਆਨੇ ਸਾਈਜ਼ਾਂ। ਹਾਂਜੀ ਹਾਂਜੀ, ਹੈਗੇ ਆ ਵੀ ਦਰਮਿਆਨਾ ਦੇ ਨੇ, ਦਰਮਿਆਨੇ ਨੇ, ਐਡਾ ਵੱਡਾ ਸਾਈਜ਼ ਨਹੀਂ ਇਹਨੂੰ ਅਸੀਂ ਕਵਾਂਗੇ, ਲੇਕਿਨ ਡੈਡੀ ਇਹਦੇ ਨਾਲੋਂ ਛੋਟੇ ਨੇ। ਮਾਦੀ ਸ਼ੇਰ ਇਹਨਾਂ ਦੇ ਨਾਲ ਸਵਾ ਸ਼ੇਰ ਹੈ,
ਬਹੁਤ ਹੀ ਪ੍ਰੇਮ ਪਵਿੱਤਰ ਹੈਗਾ, ਖੰਮਾ ਦੀ ਮੁੱਠ ਹੈਗੀ। ਹਾਂਜੀ, ਐਸ ਜੋੜੇ ਦਾ ਪੱਠਾ, ਐਸ ਜੋੜੇ ਦਾ ਪੱਠਾ ਜੀ ਉੱਡਦਾ ਪਿਆ ਜਿਹੜਾ ਇਹ ਹਾਰਡ ਦੇ ਕੇ ਮੈਂ ਉਡਾ ਕੇ ਇਹਨੂੰ ਜਿਹੜਾ ਨਾ ਰੁਕਿਆ ਹੁਣ 2025 ਦੀ ਤਿਆਰੀ 'ਚ ਇਨਸ਼ਾਅੱਲਾ ਗੇਟ ਦੇ ਵਿੱਚ ਹੈ, ਪਰਫੋਰਮ ਕਰੇਗਾ ਇਨਸ਼ਾਅੱਲਾ। ਵਾਹ, ਪਿਓਵਰ ਕਈ ਬਣਿਆ। ਹਾਂਜੀ, ਇਹਦੀ ਇੱਕ ਵੱਡੀ ਭੈਣ ਜਿਹੜੀ ਨਾ ਉਹ ਮੈਂ ਰੁਕੀ ਜੋੜਿਆ ਵਾਸਤੇ, ਉਹਨੇ ਲਾਇਆ, ਬਲਕਿ ਇੱਕ ਉਹ ਕਾਲੇ ਚਿੱਟੇ ਮੋਤੀ ਪੜੇ ਹੋਏ ਉਸ ਤੋਂ, ਉਸੀ ਕਿਸੀ ਕੇ ਪੱਠੀ ਕੇ ਸਾਥ ਲਗਾਇਆ ਹੋਇਆ ਬਣਿਆ, ਸੇਮ ਸਟਰਕਚਰ ਵੀ ਪਿਓ ਵਾ ਲੈਂਦਾ। ਹਾਂਜੀ, ਹੈ ਨੀ ਹੋਰ ਦੋ ਤਿੰਨ, ਦੋ ਦੋ ਹੈ ਨੀ ਹੋਰ ਵੀ ਜ਼ਿਆਦਾ ਉੱਡਿਆ ਹੈ। ਹਾਂਜੀ, ਇਹ ਜਿਹੜੇ ਮੈਂ ਬੰਨ ਕੇ ਉਡਾ ਰਿਹਾ ਸੀ ਨਾ ਹਾਰਡ ਦੇ ਵਿੱਚ, ਉਸਕੋ ਅੰਦਰ ਹੀ ਪਕੜ ਲਓ, ਅੰਦਰ ਹੀ ਜਾ ਕੇ। ਇਹ ਭਾਓ ਦਾ ਰਸ਼ਾ ਜੀ, ਇਹ ਲਾ ਤੁਸੀਂ ਭਾਓ। ਲੋ ਜੀ ਦੋਸਤੋ, ਇਹ ਮੇਰਾ ਬੜਾ ਪਸੰਦ ਦਿੱਤਾ ਤੁਸੀਂ ਹੈਗਾ, ਬਾਹਰ ਆਉਂਦੇ ਹਲੇ ਜ਼ਰਾ ਕਰੀਸ ਹੈਗੇ ਨੇ। ਹਾਂਜੀ, ਇਹ ਕਰੀਸ ਹਲੇ ਜਿਹੜੀ ਨਾ, ਲੇਕਿਨ ਬਹੁਤ ਹੀ ਫਿਟਨੈਸ ਦੇ ਵਿੱਚ ਹੈਗਾ। ਲਾਲੀ ਇਹਨਾਂ ਸਾਰਿਆਂ 'ਚ ਹੈਗੀ ਅੱਖ 'ਚ ਜੀ, ਇਹਦੇ 'ਚ ਸਫੈਦ ਅੱਖ ਵੀ ਹੈ ਔਰ ਹਲਕਾ ਜਿਹਾ ਲਾਲ ਡੋਰਾ ਵੀ ਹੈ ਉਹਦੇ ਵਿੱਚ, ਔਰ ਮੈਲੀ ਅੱਖ ਜੀ ਵੀ ਹੈ। ਤੁਹਾਨੂੰ ਬੇਸ ਉਹਦੀ ਵਾਈਟ ਮਿਲੇਗੀ, ਬੇਸ ਵਾਈਟ ਹੈ। ਹਾਂ, ਮੈਲੀ ਅੱਖ 'ਚ ਹੈ, ਹੁਣੇ ਤੁਹਾਨੂੰ ਦਿਖਾ ਰਹੇ ਨੇ ਜਿਵੇਂ ਫਿਰੋਜ਼ਪੁਰੀ। ਜੀ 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 ਜੀ, ਬੇਸ ਸਾਰਿਆਂ ਦੀ ਵਾਈਟ, ਕਿਉਂਕਿ ਬੰਕੇ 'ਚ ਬਣੇ ਨੇ ਨਾ, ਪਿੱਛੇ ਬੈਕ ਤੇ ਬੰਕ ਹੈਗਾ। ਇਹ ਉਹਨਾਂ ਦਾ ਹੀ ਪੱਠਾ ਜਿਹੜਾ ਪਹਿਲਾਂ ਜੋੜਾ ਵਹਾਇਆ ਸੀ? ਨਹੀਂ, ਇਹ ਉਹਨਾਂ ਦੇ ਘਰ ਦਾ ਹੈਗਾ, ਖਾਨ ਸਾਹਿਬ ਦੇ ਘਰ ਦਾ ਡਾਇਰੈਕਟ ਆਇਆ ਹੋਇਆ ਜੀ, ਡਾਇਰੈਕਟ ਆਇਆ। ਲੋਈ ਹੈ ਡਾਇਰੈਕਟ ਉਸਤਾਦੇ ਮੁਹਤਰਮ ਉਸਤਾਦ ਗੋਗੀ ਖਾਨ ਸਾਹਿਬ ਦੇ ਘਰ ਦਾ ਪੱਠਾ ਹੈਗਾ। ਕਿਆ ਹੀ ਅਜਬ ਪੱਠਾ ਹੈਗਾ, ਮੁਲਾਇਮੀਅਤ ਵੇਖੋ ਤੇ ਉਹ ਵੀ ਐਂਡ, ਪਰ ਵੇਖੋ ਖੰਮ ਵੇਖੋ ਤੇ ਉਹ ਵੀ ਐਂਡ। ਸਰ ਜੀ, ਮੇਰੇ ਹਿਸਾਬ ਨਾਲ ਅੱਖ ਹੋਰ ਸਾਫ ਕਰੇ, ਪਹਿਲਾਂ ਦਸਤਾ ਸਾਫ ਕੀਤਾ ਇਹਨਾਂ ਨੇ ਜੀ, ਪਹਿਲਾਂ ਦਸਤਾ, ਪਹਿਲਾਂ ਆਹੋ ਤੇ ਕਰੇਗਾ ਹੋਰ ਸਾਫ। ਇਹ ਮੇਰੇ ਕੋਲ ਆਇਆ ਸੀ, ਮੈਂ 6ਵੀਂ 7ਵੀਂ ਕਲੀ ਤੇ ਹੈਗਾ ਸੀ, ਤਕਰੀਬਨ ਤਿੰਨ ਪਰ ਬਰਾਬਰ ਜੀ, ਤਿੰਨ ਪਰ ਬਰਾਬਰ। ਇਹ ਹੁਣੇ ਕੱਢੀ ਉਹਨੇ 10ਵੀਂ ਜਿਹੜੀ ਹੈ ਨਾ, ਦੋਵਾਂ ਸਾਈਡਾਂ ਤੋਂ ਬਰਾਬਰ ਜੀ, ਦੋਨੋਂ ਸਾਈਡਾਂ ਤੋਂ ਬਰਾਬਰ। ਬਾਕੀ ਯਾਰ
ਔਰ ਮੋਸਟਲੀ ਜਿਹੜੇ ਨੇ ਨਾ 90% ਜਿਹੜੇ ਕਬੂਤਰ ਹੈ ਨੇ ਨਾ ਉਹਨਾਂ ਦੇ 3 ਪਰ ਬਾਹਰ ਦੇ ਬਰਾਬਰ ਨੇ ਯਾਰ, ਬੜਾ ਹੀ ਸ਼ਾਨਦਾਰ ਕਬੂਤਰ ਹੈ। ਕੋਈ 10% ਕਹਿ ਲਓ ਕਿ ਜਿਹਨਾਂ ਦੇ ਨੌਵੀਂ ਦਸਵੀਂ ਬਰਾਬਰ ਹੈ। ਉਸਤਾਦ ਮਨਜੀਤ ਸਿੰਘ ਓਜਲਾ ਸਾਹਿਬ ਚੈੱਕ ਕਰੋ, ਕਿਸਾਨੀ ਆਪ ਰਹਿੰਦਾ ਬੜਾ ਸ਼ੌਕ ਕਰਾ ਰਿਹਾ, ਬੜਾ ਪਸੰਦ ਆਇਆ ਮੈਨੂੰ। ਕਰਕੇ ਪਕੜਾਉਣਾ ਹੱਥ ਪੈ ਨਾ ਨਿਕਲ ਜਾਏ। ਆਪ ਹੀ ਕੱਟਿਆ ਨਾ ਲੋਕਾਂ ਨੇ ਸਿਰਫ ਨਾ ਹੀ ਸੁਣਿਆ ਸੀ ਟੈਡੀਆਂ ਦਾ। ਤੁਸੀਂ ਕਹਿ ਰਹੇ ਸੋ ਨਾ ਇਹ ਉਸੇ ਉਦੋਂ ਤੋਂ ਹੀ ਹੈ ਯਾਰ। ਇੱਕ ਉਹ ਆਪਕੇ ਪਾਸ ਦੇਖੀ ਸੀ ਪੱਠੀ ਫਿੱਕੀ ਸੀ ਤੀ ਬੱਲੇ ਮੱਥੇ ਵਾਲੀ। ਹਾਂ ਉਹ ਇੱਧਰ ਹੀ ਹੈ ਨਾ, ਜੋ ਆਪਨੇ ਖੁਦ ਰੋਕੀ ਹੈ। ਅੱਛਾ, ਬੜੇ ਪੁਰਾਣੇ ਤੁਸੀਂ ਸਾਂਭੇ ਹੋਏ ਨੇ। ਹਾਂਜੀ ਹਾਂਜੀ। ਤੇ ਆਪਸ 'ਚ ਲਾਉਂਦੇ ਆਏ ਹੋ? ਨਹੀਂ, ਇਹ ਪੱਠੀ ਜਿਹੜੀ ਸੀ ਨਾ ਪੱਠੀ ਇਹ ਸਾਡੀ ਪਾਰਟੀ ਦੀ ਇੱਕ ਛੱਤ ਹੈਗੀ ਹੈ ਇੱਥੇ ਲਾਹੌਰ ਹੀ 'ਚ ਹੀ, ਅਤਰਬਾਈ। ਇਹ ਅਤਰਬਾਈ ਕੋਲੋਂ ਪੱਠੀ ਆਈ ਕਿਉਂਕਿ ਪਿੱਛੋਂ ਬਲੱਡ ਲਾਈਨ ਸੇਮ ਹੈਗੀ ਹੈ, ਇੱਕੋ ਹੀ ਬਲੱਡ ਲਾਈਨ ਹੈਗੀ ਸੀ। ਉਹ ਇਸ ਵਾਸਤੇ ਜਿਹੜੀ ਨਾ ਫਿਰ ਪੱਠੀ ਉਹਦੇ ਨਾਲ ਇਹਦੇ ਨਾਲ ਲਾਈ ਹੈ। ਇਹ ਜ਼ਿਆਦਾ ਪਿਓਰ ਹੈ ਜੀ ਜੀ, ਜਿਹੜਾ ਮੇਰੇ ਹੱਥ 'ਚ ਨਾ ਰਿਹਾ। ਅਤੇ ਮਾਦੀ ਅਤਰਬਾਈ ਨੇ ਮੇਲ ਸ਼ੇਲ ਪਾ ਲਿੱਤੇ ਨੇ? ਨਹੀਂ, ਮੇਲ ਨਹੀਂ ਪਾਏ, ਉਹਨਾਂ ਕੋਲ ਇੱਕੋ ਬਲੱਡ ਲਾਈਨ ਹੈਗੀ ਹੈ ਤੁਹਾਡੇ ਲਈ। ਹਾਂਜੀ, ਉਹੀ ਬਲੱਡ ਲਾਈਨ ਹੈਗੀ ਹੈ ਔਰ ਉਸੇ ਦੇ ਇੱਕੋ ਜਿਹੜੇ ਨਾ 12 ਬੱਚੇ ਉਹਨਾਂ ਕੋਲ ਆਏ ਸਰ ਮੈਨੂੰ, ਅਤੇ ਜਿੰਨਾ ਜ਼ਿਆਦਾਤਰ ਤਾਂ ਪੱਠੀਆਂ ਹੀ ਨਿਕਲੀਆਂ ਨੇ। ਬੜੇ ਲੱਕੀ ਹੋ ਤੁਸੀਂ, ਪੱਠੀਆਂ ਨਿਕਲ ਆਈਆਂ ਤੁਹਾਡੇ। ਇਹਦੇ ਕਹਿੰਦੇ ਇਹ ਵੀ ਉਸੇ ਬਲੱਡ ਲਾਈਨ ਦੀ ਹੈ। ਵਾਲਾ ਸਾਹਿਬ ਇਹਦੇ ਤੁਹਾਡੇ ਮੇਰੇ ਕਹਿਣ ਦਾ ਮਕਸਦ ਹੈ ਕਿ ਜਦੀਦ ਕਬੂਤਰਬਾਜ਼ੀ ਉਸ ਦੌਰ 'ਚ ਕਰਦੇ ਜੀ। ਬਿਲਕੁਲ ਬਿਲਕੁਲ, ਹਾਂ ਇਹ ਪੱਠੀ ਦੀ ਮੈਂ ਗੱਲ ਕਰ ਰਹੀ। ਇਹ ਵੀ ਉੱਧਰੋਂ ਆਈ ਕੀ ਕਰਦੀ ਹੈ? ਉੱਧਰ ਹੀ ਦੋਸਤ ਪੱਠੀ ਵੇਖੋ। ਇਹਨਾਂ ਦੇ ਪਿੱਛੇ ਕੋਈ ਜੌਂਸਦੇ ਕਬੂਤਰ ਵੀ ਆਏ ਨੇ ਯਾਰ? ਇਹ ਤਾਂ ਬਲਾਲਾ ਮੁੰਡੇ ਜਿਹੜੀ ਬਰੀਡ ਬਣੀ ਹੈ ਇਹ ਤਾਂ
ਅੱਲਾ ਹੀ ਜਾਣਦਾ, ਅੱਲਾ ਹੀ ਜਾਣਦਾ। ਲੇਕਿਨ ਪਿੱਛੇ ਜੋਮਸਰ ਜ਼ਾਹਿਰ ਪਿੱਛੇ ਪਿਆ ਜੋਮਸਰ ਵਿੱਚੋਂ, ਔਰ ਮੈਂ ਉਹਨੂੰ ਕਹਿ ਕੇ ਲਿੱਤੇ ਸਨ ਕਿ ਜਿਹੜੇ ਮੈਨੂੰ ਨਾ ਜੋਮਸਰੇ ਦੇਣੇ ਜੇ ਡੈਡੀ, ਜਿਹੜੇ ਨੇ ਜੋਮਸਰੇ ਡੈਡੀ ਦੇਣੇ ਨੇ, ਕਹਿ ਕੇ ਮੰਗਵਾਏ ਲਿੱਤੇ ਨੇ ਉਦੋਂ। ਉਸਤਾਦੇ ਮੋਹਤਰਮ ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ ਹੁਸ਼ਿਆਰਪੁਰ, ਕੈਸੀ ਖਤਰਨਾਕ ਭੱਠੀ ਹੈ। ਮਾਸ਼ਾਅੱਲਾ, ਸ਼ਾਹੀ ਦੇ ਬੇਟੇ ਨੇ ਰੋਕੀਆਂ ਮੇਰੇ ਸਾਹਮਣੇ ਭੱਠੀਆਂ ਨੇ, ਅਤੇ ਸ਼ਾਹ ਜੀ ਦੇ ਇਹ ਡਾ ਰਹੇ ਸੀ। ਇਹ ਗਿੱਡੀਆਂ ਵੀ ਹੋਈਆਂ ਨੇ ਨਾ, ਸਾਰੀਆਂ ਸਭ ਬੁੜੇ ਨੇ ਮੇਰੇ ਕੋਲ, ਦੇ ਪਾਰੀ ਖਰਾਬ ਹੀ ਹੋਏ ਹੋਏ ਨੇ ਇੱਥੋਂ ਕਰ। ਹਾਂ ਬਸ ਉਹ ਕਰੀਦੇ ਹੀ, ਤੁਹਾਨੂੰ ਪਤਾ ਫਿਰ ਨਹੀਂ ਉਹ ਟੇੜੇ ਹੀ ਹੋਏ, ਉਹ ਪੜ੍ਹਨ ਨੀਚੇ ਟੇੜੇ ਹੋ ਗਏ ਹੋਣੇ। ਹਾਲੇ ਤਾਂ ਦਸਵੀਂ ਯਾਨੀ ਨਿਕਲਦੀ ਪਈ ਆ, ਦੇਖੋ ਨਾ। ਹਾਂ ਇਹ ਸਭ ਮੇਰੇ ਕੋਲ ਹਾਰਟ ਦੇ ਵਿੱਚ ਅੱਛੇ ਫਿਰੇ ਨੇ, ਔਰ ਉਹ 47-48 ਟੈਂਪਰੇਚਰ ਦੇ ਅਥਵਾ ਗਰਮੀ, ਤੁਹਾਨੂੰ ਪਤਾ ਕਿੰਨੀ ਪਈ ਹੈ, ਬਹੁਤ ਗਰਮੀ ਪਈ। ਇਹ ਉਹਦੇ ਵਿੱਚ ਸਾਰੇ ਪਰਖੇ ਕਬੂਤਰ ਨੇ ਸਾਰੇ, ਸਟਰਕਚਰ ਵੀ ਬੜੇ ਅੱਛੇ ਨੇ ਛੋਟੇ ਛੋਟੇ। ਹਾਂਜੀ ਮਾਦੀਆਂ ਦੇ ਇਹੋ ਜਿਹੇ ਹੋਣੀਆਂ ਚਾਹੀਦੀਆਂ। ਬਾਦ ਬਈ ਜੇਡ ਜੀ ਤੁਹਾਨੂੰ ਪਤਾ ਫਿਰ ਇਹੀ ਇਹੀ ਪਰਫਾਰਮ ਕਰਦੇ ਨੇ ਜੇਡ ਦੇ ਵਿੱਚ, ਛੋਟੇ ਛੋਟੇ ਕਬੂਤਰ ਜ਼ਿਆਦਾ ਕਾਮਯਾਬ, ਮਤਲਬ ਕਿ ਜ਼ਰਾ ਸਿੰਗਲ ਦੁਮ ਦੇ ਔਰ ਪੱਤਰੀ ਤੀਲੀਆਂ ਦੇ। ਇਹ ਲਈ ਭੱਠੀ ਸਾਰਿਆਂ ਤੋਂ ਅਨੋਖੀ ਹੈ, ਸਾਰਿਆਂ ਤੋਂ ਚੰਗੀ। ਇਹ ਜ਼ਰਾ ਦੂਸਰੇ ਉਹਦੇ ਜਹਾਂ ਉਹ ਦਿਖਾ ਦਿਓ, ਇਹ ਜ਼ੋਰ ਤੋਂ ਨਹੀਂ ਭਰੀ ਹੋਈ ਦੀਆ ਹੋਇਆ ਫਿਰ ਰਹਿੰਦੇ, ਉਸ ਕੋਲ ਨਾ ਦਿਖਾਓ, ਰਹਿਣੇ ਦਿਓ, ਨਰ ਦਿਖਾ ਦਿਓ। ਲੋਰ ਬਾਦ ਬਈ ਇਹ ਵੀ ਨਰ ਆਇਆ ਜੇ, ਇਹ ਵੀ ਸਾਡੇ ਵਾਲਿਦ ਸਾਹਿਬ ਦੇ ਜ਼ਮਾਨੇ ਦੇ ਜਿਹੜੇ ਉਹਨਾਂ ਦੀ ਬਰੀਡ ਹੈਗੀ ਸੀ ਉਹਨਾਂ 'ਚੋਂ ਹੈਗਾ। ਇਹਨੂੰ ਕੀ ਕਹਾਂਗੇ? ਇਹਨੂੰ ਪਤਾ ਨਹੀਂ ਹੁਣ, ਮੈਨੂੰ ਯਾਦ ਨਹੀਂ ਆ ਰਿਹਾ ਕਿ ਉਹਨਾਂ ਨੇ ਕਿਹੜੀ ਕੀ ਪਿੱਛੇ ਚਲਾਇਆ ਸੀ, ਕਿਉਂਕਿ ਪੁਰਾਣੀ ਗੱਲ ਹੋ ਗਈ ਹੈ। ਅਤੇ ਬਹਰਹਾਲ ਚੀਦਾ ਚੀਦਾ ਕਬੂਤਰ ਹੈਗੇ ਨੇ ਉਸ ਜ਼ਮਾਨੇ ਦੇ, ਹੁਣ ਤੁਸੀਂ ਦੇਖੋਗੇ ਸਫੈਦ ਅੱਖ ਜਿਹੜੀ ਹੈ ਨਾ ਪਲਕ ਦੇ ਵਿੱਚ ਲਾਲ ਛੇਡ, 87 ਨੰਬਰ, 87 ਨੰਬਰ ਉਸਕਾ ਨਰ ਦਿਖਾਓ, 87 ਨਹੀਂ 86 ਆ ਨਾ, 87 ਇਧਰ ਹੈ ਬੇਟਾ, ਵੋ ਜਿਸਕਾ ਵੋ ਜਿਸਕੇ ਵੋ ਪੱਠੇ ਵੀ ਦਿਖਾਏ ਥੇ ਇਧਰ। ਅੱਛਾ ਇਹੋ ਜਿਹੇ ਮੈਂ ਕਬੂਤਰ ਹਮਾਰੇ ਪਾਸ ਉੜੇ ਆ ਜੋ ਸਾਹ ਜੀ, ਇਹੋ ਜਿਹੇ ਮੈਂ ਕਬੂਤਰ ਵੇਖੇ ਨੇ ਉਸਤਾਦ ਜਵਾਦ ਸਮਾਦ ਵਾਲੇ, ਉਹਨਾਂ ਦੇ ਵੀ ਪੁਰਾਣੇ ਕਬੂਤਰ ਨੇ ਬਾਉ ਨੂਰ ਸਾਹਿਬ ਵਾਲੇ। ਮੈਨੂੰ ਇਹਦਾ ਐਗਜੈਕਟ ਨਹੀਂ ਪਤਾ ਹੈਗਾ ਹਿਸਟਰੀ ਦਾ, ਲੇਕਿਨ ਉਸ ਜ਼ਮਾਨੇ ਦੇ ਹੈਗੇ ਸਨ ਇਹ, ਉਹਨਾਂ 'ਚੋਂ ਹੀ ਜਿਹੜੇ ਨਾ। ਔਰ ਰਿਜ਼ਲਟ ਬੜਾ ਲਾਜਵਾਬ ਸੀ, ਰਿਜ਼ਲਟ ਬੜਾ ਟੌਪ ਕਲਾਸ, ਹੁਣ ਮਾਦੀ ਅੰਡਿਆਂ 'ਤੇ ਬੈਠੀ ਇਹਨੇ, ਤਾਂ ਤੁਹਾਨੂੰ ਮਾਦੀ ਦਾ ਵੀ ਸ਼ੌਕ ਕਰਵਾਉਂਦੇ।
ਬਹੁਤ ਅੱਛਾ ਕਬੂਤਰ ਹੈਗਾ ਮਾਸ਼ਾਅੱਲਾ। ਇਹਦਾ ਬੱਚਾ ਹੁਣ ਅੱਸੂ ਦੇ ਵਿੱਚ ਛੱਡਿਆ ਤੇ ਰਾਤ ਬਾਹਰ ਰਹਿ ਗਿਆ ਇਸ ਕਬੂਤਰ ਦਾ, ਐਸੇ ਕਬੂਤਰ ਦਾ। ਇਹ ਕਿਹੜਾ? ਇਹ ਵੀ ਇਹਨਾਂ ਦਿਖਾਓ ਕੌਣ ਸਾ। ਹਾਂ ਇਹ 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 ਵੀ ਨਹੀਂ, ਇਹ ਇਹ ਵੀ ਉਸ ਜ਼ਮਾਨੇ ਦੇ ਵਾਲਿਦ ਸਾਹਿਬ ਦੇ ਜ਼ਮਾਨੇ ਦੇ ਜਿਹੜੇ। ਉਹਨਾਂ ਨੂੰ ਟੈਡੀ ਟੂਡੀ ਜ਼ਿਆਦਾ ਪਸੰਦ ਹੈ, ਚਿੱਟੀਆਂ ਅੱਖਾਂ ਵਾਲੇ। ਹਾਂ ਚਿੱਟੀਆਂ ਅੱਖਾਂ ਵਾਲੇ ਜ਼ਿਆਦਾ ਉਹਨਾਂ ਨੂੰ ਪਸੰਦ ਆ। ਦੇਖੋ ਹੁਣ ਇਹ ਵੀ ਚਿੱਟੀ ਬਲਕਿ ਇਹ ਜਰਕਾਨ ਅੱਖ ਅੱਖ ਕਰ ਗਿਆ ਹੁਣ। ਹਾਂ ਜੂ ਜੂ ਇਹ ਪੁਰਾਣਾ ਹੋ ਗਿਆ ਨਾ, ਅੱਖ ਜਰਕਾਨ ਬਣਾ ਗਿਆ। ਦੋ ਪੱਠੇ ਤੁਹਾਨੂੰ ਦਿਖਾਏ ਸਨ, ਇਹਦੇ ਪੱਠੇ ਹੈਗੇ ਨੇ ਪਾਣਾ ਦੇ ਵਿੱਚ ਸਲੇਟੀ ਪਾਰ ਕਿੰਨੇ ਹੈਗੇ। ਹਾਂਜੀ ਹਾਂਜੀ, ਪਿੱਛੇ ਪਿੱਛੇ ਬਾਂਕਾ ਬਾਂਕਾ ਚੱਲਿਆ ਨਾ ਸਰ। ਹੁਣ ਮੈਨੂੰ ਇਹਦੇ ਬਾਰੇ 'ਚ ਮੈਨੂੰ ਜਿਹੜਾ ਨਾ 100% ਡਾਊਟ ਹੈਗਾ ਕਿ ਇਹ ਪਿੱਛੋਂ ਵਾਲਦ ਸਾਹਿਬ ਨੂੰ ਦਿਲਾਵਰ ਖਾਨ ਸਾਹਿਬ ਨੇ ਦਿੱਤੇ ਨੇ। ਅੱਛਾ ਇਹ ਵਾਲੇ ਇਹ ਜਿਹੜੇ ਨੇ। ਠੀਕ ਹੋ ਗਿਆ ਸਰ, ਬਹੁਤ ਸ਼ੁਕਰੀਆ, ਤੁਹਾਨੂੰ ਬੈਸਟ ਆਫ ਲੱਕ ਕਹਿੰਦੇ ਹਾਂ। ਲਾਸਟ 'ਚ ਕੋਈ ਮਿੱਠਾ ਪੈਗਾਮ ਦੇ ਦਿਓ ਕਬੂਤਰ ਬਾਜ਼ ਭਰਾ ਵਾਸਤੇ। ਬਸ ਮਿੱਠਾ ਜਿਹਾ ਪੈਗਾਮ ਇਹੀ ਗਿਆ ਕਿ ਯਾਰ ਇਹ ਬੜਾ ਅੱਛਾ ਸ਼ੌਕ ਹੈ ਔਰ ਪੀਸਫੁੱਲ ਸ਼ੌਕ ਹੈਗਾ, ਅਤੇ ਇਹਨੂੰ ਪੀਸਫੁੱਲ ਹੀ ਆਪਣਾ ਯਾਨੀ ਬਣਾਉਣ ਦੇ ਵਿੱਚ ਜਿਹੜਾ ਨਾ ਆਪਣਾ ਇੱਕ ਕੋਈ ਅਹਿਮ ਰੋਲ ਜਿਹੜਾ ਨਾ ਉਹ ਅਦਾ ਕਰਨ ਸਾਰੇ ਕਬੂਤਰ ਪਰਵਰ ਹਜ਼ਰਾਤ ਜਿਹੜੇ ਨੇ ਨਾ ਆਪਸ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਸ਼ੌਕ ਕਰੋ, ਇਹਨੂੰ ਅਨਾ ਦਾ ਮਸਲਾ ਨਾ ਬਣਾਓ। ਇਹ ਪੈਗਾਮ ਹੈਗਾ। ਲਓ ਜੀ ਦੋਸਤੋ, ਉਮੀਦ ਕਰਨਾ ਤੁਹਾਨੂੰ ਸ਼ੁਕਰ ਇੰਟਰਵਿਊ ਤੁਹਾਨੂੰ ਪਸੰਦ ਹੈ। ਮਿਲਦੇ ਹਾਂ ਨਈ ਵੀਡੀਓ 'ਚ ਨਏ ਸ਼ੋਅ ਦੇ ਨਾਲ। ਖੁਦਾ ਹਾਫਿਜ਼।